ਬੈਠੇ ਉੱਥੇ ਦੱਸ ਜਦੋਂ ਮੇਰਾ ਮੀਟਰ ਘੁੰਮਿਆ ਸੀ ਓਏ ਹੋਏ ਫਰੀ ਮੈਂ ਆਪਣੇ ਆਪ ਨੂੰ ਦੌੜਾ ਪਵਾ ਲਿਆ ਮੈਂ ਤਾਂ ਇੱਥੇ ਇਹ ਹੀ ਆ ਬਾਬਾ ਜੀ ਹਾਂ ਨਾਦਰੀਨ ਓਏ ਓਏ ਹੋਏ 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 ਉਸਤਾਦ ਜੀ ਕੀ ਮਜ਼ੇ ਆ ਰਹੇ ਨੇ ਕਸਮੇ ਖਬਰ ਮੈਨੂੰ ਗਿਫਟ ਹੋਈ ਆ ਓਏ ਤੈਨੂੰ ਇਹ ਮੈਂ ਦਿਆ ਹੋਈ ਹੈ। ਚਲੋ ਬੈਠੋ ਬੈਠੋ ਫਰੀਦ ਤੇ ਮਿੱਠਾ ਤੇ ਅਬਾਸ ਤੇ ਖਾਬਰ ਵੀ ਹਾਂ ਖਾਬਰ ਨੂੰ ਵੀ ਰਹਿਣ ਦਿਓ ਤੇ ਤੁਸੀਂ ਤਿੰਨੇ ਬੈਠੋ ਚਲੋ ਬੈਠੇ ਸਰ ਉਧਰ ਪਰੇ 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 ਐਂਡ ਤੇ ਦਾਰਸ਼ ਬਸ ਆ ਠੀਕ ਹੈ ਜੀ ਨਾਲੋ ਬੇਟਾ ਨਾਲ ਪਰੇ ਤਿੰਨ ਬਹਿਣੇ ਆ ਉਸਤਾਦ ਜੀ ਫਰੀਦ ਦੋਹਾਂ ਵਾਲੀ ਸੀਟ ਆ ਇਹਦੇ ਚ ਵੀ ਤਿੰਨ ਹਾਂ ਉਸਤਾਦ ਜੀ ਅਗਰ ਕੋਈ ਕੁਲਫੀ ਵਾਲਾ ਚੜਦਾ ਹੋਇਆ ਚੜਾ ਲਿਓ ਯਾਰ ਜਿਹੜਾ ਜਿਹੜਾ ਚੜੀ ਜਾਏਗਾ ਮੈਂ ਚੜਾਈ ਜਾਗਾ ਟੈਨਸ਼ਨ ਨਾ ਲੈ ਧੱਕਾ ਦੋ ਵਿੱਚ ਹੋ ਖੈਰ ਚਲੋ ਬਸ ਓਕੇ ਦੂਸਰਾ ਇਹ ਸਾਡਾ ਕੋਈ ਐਸਾ ਚੱਕਰ ਨੀ ਗਾ ਸੇਫਟੀ ਵਾਲਾ ਅਸੀਂ ਤੁਹਾਡੀ ਗੱਲ ਤੇ ਬਹੁਤ ਅਮਲ ਕੀਤਾ ਸੀ ਜਿਹੜਾ ਤੁਸੀਂ ਕਿਹਾ ਦੂਸਰੀ ਗੱਲ ਇਹ ਹੈ ਕਿ ਤੀਸਰੀ ਜੇ ਵੈਸੇ ਤੀਸਰੀ ਗੱਲ ਇਹ ਹੈ ਜਨਾਬ ਕਿ 11 ਵਜੇ ਦਾ ਟਾਈਮ ਸੀ ਨਾਦਰੀ 11 ਵਜੇ ਦਾ 1 ਵਜੇ ਪਹੁੰਚੇ ਨੇ ਸਾਰੇ ਉਹੀ ਕੰਮ ਨਹੀਂ ਸਰ ਜੀ ਹੁਣ ਸ਼ਾਮ ਪੈਣ ਲੱਗ ਪਈ ਆ 2:30 ਵਜ ਗਏ ਨੇ ਜਨਾਬ ਤੇ ਕੋਈ ਮੈਨੂੰ ਚੱਕਰ ਨੀ ਲੱਗ ਰਿਹਾ ਵੀ ਸਾਡੇ ਜਾਂਦੇ ਆ ਹਨੇਰਾ ਨੂੰ ਇੱਕੋ ਹੀ ਸ਼ੋਅ ਹੋਣਾ ਸਾਡਾ ਉਸਤਾਦ ਜੀ ਮੈਂ ਤਾਂ 11:15 ਵਜੇ ਇੱਥੇ ਸੀ ਤੂੰ 1:15 ਨੂੰ ਮੈਂ ਕੀ ਕਰਾਂ 1 ਨੂੰ ਮੈਂ ਕੀ ਕਰਾਂ ਇਕੱਲੇ ਨੂੰ ਇੱਕ ਨਾ ਇਤਿਹਾਸ ਬਦਲਿਆ ਜਾਂਦਾ ਵਾ ਸਾਡੀ ਮੰਮੀ ਅੱਜ ਘੱਟ ਹੀ ਲੇਟ ਹੋਇਆ ਜਨਾਬ ਭਗਤ ਸਿੰਘ ਸਾਹਿਬ ਦੀ ਹਵੇਲੀ ਦੇ ਕੋਲ ਇਮਰੀ ਵੀ ਉੱਥੇ ਰਹਿੰਦਾ ਵਾ ਮੇਰਾ ਖਿਆਲ ਉਹਨੇ ਦਾਲ ਚੌਲ ਵੀ ਪੱਕੇ ਆ ਭੁੱਖ ਵੀ ਲੱਗ ਗਈ ਆ ਪਹਿਲੇ ਇੱਕੋ ਖੱਦਾਂ ਖਾ ਜਾਂਦੇ ਆ ਜਾ ਕੇ ਦਾਲ ਚੌਲ ਖਾ ਲਾਂਗੇ ਸੀਗਾ ਸਬਰ ਕਰ ਜਾ ਮੇਰਾ ਭਾਈ ਹੈ ਦਲਾਲ ਭੁਗਤੀ ਨਾ ਬਣ ਘਰ ਤੇਰੇ ਬੱਚੇ ਇਸ ਕਿਸਮ ਦਾ ਠੰਡੇ ਠੰਡੇ ਹੱਥ ਕਰਕੇ ਨਾ ਗਿੱਲੇ ਕਰਕੇ ਐ ਲਾਉਂਦੇ ਹੁੰਦੇ ਉਹਦੇ ਖੜਕੇ ਨਾਲ ਅੱਧਾ ਮੱਲਾ ਸੋਣੋ ਬਾਜ਼ਾਰ ਆ ਸਹੀ ਕਹਿੰਦੇ ਆ ਭਾਈ ਉਹ ਵੀ ਸਹੀ ਕਹਿੰਦੇ ਆ ਸਹੀ ਕਹਿੰਦੇ ਪੱਖਾ ਬੰਦ ਹੋ ਗਿਆ ਰੱਖ ਲਾਉਂਦੇ ਨੀ ਹੈਗਾ ਹੋਦੀ ਨੂੰ ਵੀ ਸੰਗਲ ਪਾਇਆ ਜਿਦਾਂ ਗਲਾਸ ਨੂੰ ਨੀ ਪਾਇਆ ਹੁੰਦਾ ਹੋਦੀ ਨੂੰ ਸੰਗਲ ਡਾਕਟਰ ਕੋਲ ਜਾ ਲਿਜਾ 5-7 ਹਜ਼ਾਰ ਉਹਨਾਂ ਤੇ ਲਾਤਾ ਵਾ 3700 ਦਾ ਟੱਕਰ ਵੀ ਲਿਆ
ਅੱਛਾ ਉਹਨੇ ਫਨੀ ਗੱਲਾਂ ਕਰ ਲਈਆਂ ਉਸਤਾਦ ਜੀ ਮੈਨੂੰ ਏਸੀ ਚਲਾ ਦਿਓ ਤੁਹਾਡੀ ਮਿਹਰਬਾਨੀ ਆ ਉਹਨੂੰ ਪਤਾ ਨਹੀਂ ਹੈਗਾ ਮੇਰੀ ਤਬੀਅਤ ਥੋੜੀ ਜੀ ਨਾ ਮਿੱਠਾ ਕਹਿ ਦੇਵੇ ਚਲਾ ਦਾਂਗਾ ਉਸਤਾਦ ਜੀ ਮਿੱਠਾ ਕਹਿ ਦੇਵੇ ਮਿੱਠਾ ਕੀ ਅੰਮੀ ਆ ਸਾਡੀ ਵੀ ਮਿੱਠਾ ਕਹਿ ਦੇਵੇ ਤੁਸੀਂ ਚਲਾਓ ਏਸੀ ਮੌਸਮ ਠੀਕ ਹੈ ਯਾਰ ਉਹ ਨਹੀਂ ਮੌਸਮ ਯਾਰ ਗਰਮੀ ਆ ਵੇ ਯਾਰ ਥੋੜੀ ਗਰਮੀ ਵੀ ਲੈ ਵਿਟਾਮਿਨ ਡੀ ਆਉਂਦੀ ਆ ਸਰਦੀ ਆ ਉਹ ਥੋੜਾ ਮੈਂ ਤੋ ਹਾਂਜੀ ਥੋੜਾ ਥੋੜੀ ਧੁੱਪ ਲੈ ਤੇ ਬਾਹਰ ਕੱਢ ਦਿਓ ਫਿਰ ਮੈਨੂੰ ਮੈਂ ਕਹਿਣਾ ਇੱਥੇ ਵੀ ਏਸੀ ਚਲਾਓ ਨਾ ਅੰਦਰ ਜਿਹੜਾ ਵਾ ਧੁੱਪ ਕਿੱਥੇ ਵੜ ਗਈ ਤਾਜੀ ਉਹ ਭਲਾ ਗਾਤੋਂ ਨਹੀਂ ਲੈਂਦਾ ਫਰੀਜ਼ ਧੁੱਪ ਤਾਜੀ ਸਾਰੀ ਕਰੀਮ ਉਤਰ ਜਾਂਦੀ ਪਰਸੀਨੇ ਦੇ ਨਾਲ ਇੱਕ ਤੇ ਘਰੋਂ ਅੱਲਾ ਮਾਫੀ ਬੇਸ ਐਸੀ ਲਾ ਕੇ ਆ ਜਾਂਦਾ ਤੂੰ ਪਤਾ ਨਹੀਂ ਕਿਹੜੇ ਮੇਕਅਪ ਚੜੇ ਤੈਨੂੰ ਅੱਜ ਕੱਲ ਮੈਂ ਨਹੀਂ ਅੱਜ ਕੱਲ ਤੇ ਬੇਸ ਨਹੀਂ ਤੇ ਨੈਚੁਰਲ ਸਾਜੀ ਹੁਣ ਤੇ ਨੈਚੁਰਲ ਅੰਦਰੋਂ ਕਲਰ ਫੇਅਰ ਨਿਕਲਣ ਡਿਆ ਫਰੀਦ ਨੈਚੁਰਲ ਤੇਰੀਆਂ ਤਸਵੀਰਾਂ ਹਲੇ ਪਈਆਂ ਤੇਰੇ ਲਈ ਸ਼ੋਅ ਵੀ ਪਏ ਚੰਗਾ ਭਲਾ ਤੁਹਾਡਾ ਰੰਗ ਸੀਗਾ ਆ ਤੁਸੀਂ ਕਰੀਮ ਸ਼ੁਰੂ ਕੀਤੀ ਤੇ ਦਾਣੇ ਹਾਂਜੀ ਬੇੜਾ ਕਰ ਲਿਆ ਨਹੀਂ ਉਹ ਮੇਰੇ ਮੈਂ ਪਾਵੇ ਖਾਦੇ ਸੀ ਯਾਰ ਲਾਹੌਰ ਬੇੜਾ ਕਰ ਕੋ ਆਇਆ ਸੀ ਉਹ ਨਹੀਂ ਮਸਲਾ ਸਾਜੀ ਇੱਥੇ ਖਿਲਾਰ ਲਵੋ ਨਾਸ਼ਤਾ ਤੇ ਕਰਵਾ ਦਿਓ ਸਵੇਰੇ ਸਾਨੂੰ ਕਿੱਥੇ ਇਸ ਵਕਤ ਤੇ ਯਾਰ ਅੱਲਾ ਖੈਰ ਕਰੇ ਅੱਲਾ ਖੈਰ ਕਰੇ ਸਰਗੀ ਵਾਲੇ 12 ਵਜੇ ਠਾਤਾ ਸਾਜ ਜੀ ਨਾ ਹੁਣ ਗਰਮੀ ਲੱਗਣ ਡਈ ਤੇ ਮੈਂ ਉਹ ਗਰਮੀ ਲੱਗਣ ਡਈ ਤੇ ਕੀ ਕਰਾਂ ਮੈਂ ਸਾਜੀ ਇਹ ਤੁਹਾਨੂੰ ਸਰਦੀਆਂ ਵਾ ਸਰਦੀਆਂ ਨੇ ਚੰਨੀਆਂ ਭਰੀਆਂ ਉਹ ਸੈਂਟਰਾ ਪਾ ਕੇ ਤੁਸੀਂ ਕਰੋ ਯਾਰ ਐਡੀ ਮੋਟੀ ਸ਼ਰਟ ਪਾਈ ਹੈ ਵੇਖ ਫੁੱਲ ਮੋਟੀ ਹੈ ਤੇ ਲੱਗ ਰਹੀ ਥੋੜੀ ਥੋੜੀ ਯਾਰ ਮੈਨੂੰ ਨਾ ਟ੍ਰੈਫਿਕ ਦਾ ਉਹ ਬਣਾ ਦਿਓ ਬਸ ਇੰਚਾਰਜ ਹਾਂਜੀ ਯਕੀਨ ਕਰ ਸਹੀ ਗੱਲ ਹੈ ਸਹੀ ਗੱਲ ਸਾਜੀ ਮੈਂ ਉਹ ਬਾਹਰ ਜਿਹੜਾ ਸਾਨੂੰ ਸੌਫਟਵੇਅਰ ਉਹ ਇੰਸਟਾਲ ਕਰਕੇ ਦਿੰਦੇ ਨਾ ਲਾਇਸੈਂਸ ਲੈਣ ਤੋਂ ਪਹਿਲੇ ਉਹ ਮੈਂ ਰਾਤੀ ਦੇਖ ਰਿਹਾ ਸੀ ਮੈਂ ਕਿਹਾ ਯਾਰ ਸਿਰਫ ਜੇ ਸਾਡੀ ਵਾਮ ਇਹਨੂੰ ਹੀ ਵੇਖ ਲੈ ਨਾ ਵੀਡੀਓਜ਼ ਉਹਦੇ 'ਚ ਵੀਡੀਓਜ਼ ਹੁੰਦੀਆਂ ਉਹ ਵੀਡੀਓ ਵੇਖ ਕੇ ਉਹਨੂੰ ਹੀ ਫਾਲੋ ਕਰ ਲੈਣ ਨਾ ਤੁਹਾਡਾ ਸਿਸਟਮ ਸਿੱਧਾ ਹੋ ਜਾਏ ਹਾਂਜੀ ਤੇ ਅਗਰ ਤੁਸੀਂ ਇਹ ਯੂ ਟਰਨ ਲੈਣਾ ਵਾ ਤੁਸੀਂ ਪਹਿਲੀ ਲਾਈਨ 'ਚ ਹੋਇਓ ਅਗਰ ਤੁਸੀਂ ਯੂ ਟਰਨ ਨਹੀਂ ਲੈਣਾ ਤੁਸੀਂ ਪਹਿਲੀ ਤੋਂ ਸੈਂਟਰ ਵਾਲੀ ਲਾਈਨ 'ਚ ਹੋਇਓ ਸਿੱਧੇ ਨਾਲ ਅੱਛਾ ਉਹ ਬਣਿਆ ਰਹੇਗਾ ਇਦਾਂ ਦਾ ਬੰਦਾ ਡੀਸੈਂਟ ਬਹੁਤ ਹੁੰਦਾ ਮਰਦਾਂ ਦੇ ਕੋਟ ਪਿੰਡ 'ਚ ਦਫਨਾ ਦਿੰਦੇ ਚਲੋ ਤੂੰ ਕਰ ਲਾ ਇਹਨਾਂ ਨੂੰ ਅਕਲ ਦੀ ਗੱਲ ਨਹੀਂ ਕਰਨੀ ਯਾਰ ਇਹਨਾਂ ਨੂੰ ਅਕਲ ਦੀ ਗੱਲ ਦੱਸਣਾ ਗੁਨਾਹ ਵਾ ਢਿੱਡੋਂ ਡੀਸੈਂਟ ਬਣਦਾ ਲਾ ਸਾਰੀਆਂ ਗੱਲਾਂ ਸਮਝਾ ਕੇ ਹਰ ਸ਼ੈ ਕਰਕੇ ਘਰ ਜਾ ਕੇ ਭਲਾ ਕੀ ਹੋਊਗਾ ਬੁੜਾ ਕਿੱਥੇ ਆ ਲੈ ਬੁੜਾ ਨਜ਼ਰ ਨਹੀਂ ਆਉਂਦਾ ਵੀ ਪੂਰੂ ਵੀ ਬਾਲ ਸਾਹਿਬ ਪਾਪਾ ਕਹੀਦਾ ਹੁੰਦਾ ਵਾ ਯਾਰ ਤਾਜੀ ਫਰੀਦ ਕਹਿੰਦਾ ਸੀ ਏਸੀ ਚਲਾ ਦਿਓ ਮੈਂ ਤੇ ਕਹਿੰਦਾ ਚਲਾ ਦਿਓ ਇਹਦੇ ਕਹਿਣ ਤੇ ਨਹੀਂ ਯਾਰ ਮੈਂ ਰਹਿਣ ਦੇ ਮੈਂ ਇਹਦੇ ਕਹਿਣ ਤੇ ਚਲਾ ਦਾਂ ਹਾਂਜੀ ਤਾਜੀ ਵਿੱਚ ਵਿੱਚ ਨਾ ਮੈਨੂੰ ਵੀ ਸੁਈਆਂ ਜੀਆਂ ਚੁੱਭ ਰਹੀਆਂ ਆ ਬਦਾਮ ਨਸੀ ਧੋਤੇ ਬਦਾਮ ਥੱਲੋਂ ਚੁੱਕੇ ਆ ਤਾਜੀ ਐਵੇਂ ਨੀ ਆਮਦ ਹੁੰਦੀ ਕਿਲੋ ਖਾਣਾ 1800 ਦੇ ਰੁਟੀਨ ਖਰਾਬ ਕਰ ਦੇਣੀ ਤੁਹਾਡੀ ਮਿਹਰਬਾਨੀ ਆ ਯਾਰ ਕਿਤੇ ਤੈਨੂੰ ਖਵਾ ਦੇ ਨਾ ਮੈਨੂੰ ਲਾ ਦੀ ਤੂੰ ਪਿਛਲੀ ਵਾਰੀ ਵੀ ਉੱਥੋਂ ਕਬੂਤਰ ਚੁੱਕ ਲਿਆ ਸੀ ਨਾ ਕਰਿਆ ਕਰਨਾ ਏਦਾਂ ਦੀਆਂ ਉਸਤਾਦ ਜੀ ਤੁਸੀਂ ਕਹਿ ਦਿੱਤਾ ਅਸੀਂ ਕਰਾਂਗੇ ਓਦਾਂ ਹੀ ਲੇਕਿਨ ਪਤਾ ਕੀ ਹੈ ਰੋਟੀ ਵੀ ਜਦੋਂ ਖਾਣੀ ਮੇਰੀ ਗੱਲ ਸੁਣੋ ਰੋਟੀ ਵੀ ਜਦੋਂ ਖਾਣੀ ਹੈ ਨਾ ਫਰੀਦ ਸਾਹਿਬ ਜੇ ਤੁਸੀਂ ਚਮਚੀ ਇੰਜ ਫੜੀ ਨਾ ਇੰਜ ਤੇ ਮੈਂ ਮਾਰ ਮਾਰ ਠੁੱਡੇ ਨਾ ਅਨਬੈਲੈਂਸ ਕਰ ਦੇਣਾ ਤੁਹਾਡਾ ਪੂਰਾ ਪਿੰਡਾ ਪੱਲੇ ਦੇ ਪੁੱਤਾਂ ਨੂੰ ਛੋਟੀ ਬੁਰਕੀ ਪਾਉਣੀ ਹੈ ਅੱਛਾ ਯਾਨੀ ਛੋਟਾ ਨਿਵਾਲਾ ਜੀ ਠੀਕ ਹੈ 10 ਵਾਰੀ ਵੱਧ ਖਾ ਲਓ ਲੇਕਿਨ ਛੋਟਾ ਨਿਵਾਲਾ ਪਹਿਲਾਂ ਚੱਬ ਕੇ ਪੂਰੀ ਤਰ੍ਹਾਂ ਅੱਛੀ ਤਰ੍ਹਾਂ ਉਗਾਲੀ ਕਰਕੇ ਅੱਛਾ ਯਾਨੀ ਪਹਿਲਾਂ ਚੰਗੀ ਤਰ੍ਹਾਂ ਲੰਘ ਜੇ ਫੇਰ ਅੱਗੋਂ ਠੀਕ ਹੈ ਜੀ ਠੀਕ ਹੈ ਲੇਕਿਨ ਇਹ ਨਾ ਉੱਥੇ ਬਿਸਮਿਲਲਾ ਪੜ੍ਹ ਕੇ ਸ਼ੁਰੂ ਕਰਨੀ ਰੋਟੀ ਜੋ ਮਰਜ਼ੀ ਕਰੋ
ਦਿਮਾਗ ਖਰਾਬ ਹੋ ਜਾਂਦਾ ਰਕਸ਼ਾ ਕਰਾ ਕੇ ਵਾਪਸ ਆ ਜਾਏਗਾ ਮਿੱਠੇ ਨਹੀਂ ਗੱਲ ਤੈਨੂੰ ਪਤਾ ਗੱਲ ਨਹੀਂ ਬਰਦਾਸ਼ਤ ਹੁੰਦੀ ਆ ਉਸਤਾਦ ਜੀ ਤੁਸੀਂ ਨਾ ਸਫ਼ਰ ਦੀਆਂ ਹਦਾਇਤਾਂ ਦਾ ਐਡਾ ਵੱਡਾ ਪਰਚਾ ਛਪਵਾ ਲਓ ਸਾਨੂੰ ਪਿੱਛੇ ਦੇ ਤਾ ਜੀ ਪੜ੍ਹਦੇ ਰਹੇ ਮੈਨੂੰ ਨੀਂਦ ਆ ਜਾਂਦੀ ਫਿਰ ਅਗਲਿਆਂ ਦੇ ਉੱਡ ਉੱਡ ਕੇ ਪੈਰੀ ਪੈਂਦਾ ਤੈਨੂੰ ਪਤਾ ਲਾਲੀ ਫਿਰ ਹੁੰਦੀ ਨੀ ਤੇ ਖੱਟਾ ਰੰਗ ਹੋ ਜਾਂਦਾ ਪਰਸੋਂ ਵੀ ਦੱਸ ਜਿਹੜਾ ਤੂੰ ਇੰਜ ਕਰਕੇ ਪੁੱਠੇ ਆਦੀ ਮਾਫ਼ੀ ਮੰਗੀ ਉਹਦੇ ਕੋਲ ਬੈਠੇ ਉੱਥੇ ਦੱਸ ਜਦੋਂ ਮੇਰਾ ਮੀਟਰ ਘੁੰਮਿਆ ਸੀ ਓਏ ਹੋਏ ਪਲੀਜ਼ ਮੈਂ ਆਪਣੇ ਆਪ ਨੂੰ ਦੌੜਾ ਪਵਾ ਲਿਆ ਮੈਂ ਕਿਹਾ ਇੱਥੇ ਇਹ ਹੀ ਆ ਬਾਬਾ ਜੀ ਹਾਂ ਹੱਥ ਪੈਰ ਪੁੱਠੇ ਉਹ ਵੇਖਣ ਗੁੱਸੇ ਦੇ ਵਿੱਚ ਬਾਅਦ ਚ ਬੀਪੀ ਲੋ ਕਰ ਲੈਂਦਾ ਫਿਰ ਡਿੱਗ ਪੈਂਦਾ ਵਾ ਇਹ ਨਾ ਗੁੱਸੇ ਦਾ ਏਦਾਂ ਦਾ ਫਿਰ ਸਖਤ ਵਾ ਨਾ ਫਰੀਦ ਦੌੜਨਾ ਨੀ ਸਿੱਖਿਆ ਸੀ ਸ਼ੁਕਰ ਅਲਹਮਦੁਲਿਲਾ ਸਾਡੀ ਨਸਲ ਚ ਨੀ ਆ ਭੱਜਣਾ ਫਰੀਦ ਲੜਾਈ ਹੋਈ ਤੇਰੇ ਵੀਰੇ ਨੇ ਪੂਰਾ ਵੀ ਨਸੀ ਦੇਣ ਲੜਨ ਦਾ ਨਹੀਂ ਲੜਿਆ ਅੱਛਾ ਕਰੋ ਜ਼ੇਰ ਬਣਾ ਕੇ ਚਾਹੀਦਾ ਨਾ ਉਧਰ ਭਾਜੀ ਦਾ ਨਹੀਂ ਸੀ ਜ਼ੇਰ ਯਾਰ ਇਹ ਉਦੋਂ ਵੀ ਲੜਾਈ ਜਿਹੜੀ ਉਤਰੀ ਉਹ ਮਿਲਣ ਚੌਂਕ ਦੇ ਵਿੱਚ ਸਤਾਜੀ ਸੀ ਮੋਟਰਸਾਈਕਲ ਤੇ ਜਾਣ ਦੇ ਚਾਰ ਮੁੰਡਿਆਂ ਫੜ ਲਿਆ ਸਾਨੂੰ ਓਏ ਉਹ ਚੌਂ ਚਾਰ ਪੰਜ ਜਣੇ ਤੇ ਬਾਸ ਕੱਲਾ ਤੇ ਮੈਂ ਸਤਾਜੀ ਉਹਨਾਂ ਨੇ ਛੁਰੀ ਕੱਢੀ ਏ ਉਹ ਬੰਦੇ ਜੇ ਛੁਰੀ ਲੈ ਕੇ ਅੱਗੇ ਦੱਸ ਸਤਾਜੀ ਯਕੀਨ ਕਰੋ ਬਜ਼ਾਰ ਭੜਿਆ ਫੁੱਲ ਉਹਨਾਂ ਨੇ ਸਲਮਾਨ ਭਾਈ ਛੁਰੀਆਂ ਕੱਢੀਆਂ ਸਾਡੇ ਵੀਰੇ ਨੇ ਵੀ ਥੱਲੇ ਡਿੱਗ ਕੇ ਮੂੰਹ ਚ ਚੱਕ ਸ਼ੁਰੂ ਕਰਤੀ ਸਤਾਜੀ ਉੱਥੇ ਅੱਧਾ ਘੰਟਾ ਨੀ ਗਏ ਉਹ ਕਿਉਂ ਕਹਿੰਦੇ ਨਹੀਂ ਡਰਾਮੇ ਕਰਨ ਦੇ ਤੇਰੇ ਵੀਰੇ ਨੇ 15-15 ਮਿੰਟ ਸਾ ਕੁੱਟੀ ਰੱਖਿਆ ਲਿਆ ਹੀ ਨਹੀਂ ਢਿੱਡ ਕਿੱਲਾ ਨਹੀਂ ਦਿੱਤਾ ਪਿਸਟਲ ਕੱਢ ਲਿਆ ਸਾਜੀ ਨੇ ਪਿਸਟਲ ਸਿੱਧਾ ਕਰਕੇ ਬਾਸ ਹਲ ਅੱਗੇ ਦੱਸ ਸਾਜੀ ਉਹਨੇ ਪਿਸਟਲ ਕੱਢਿਆ ਆ ਬਜ਼ੌਰ ਪੂਰੇ ਦੀ ਮੇਰੇ ਵੱਲ ਤਵੱਜੋ ਸਾਜੀ ਓਏ ਹੋਏ ਹੋਏ ਸਾਜੀ ਮੈਂ ਸਾਈਕਲ ਕੱਢ ਕੇ ਨਜ਼ਰ ਹੀ ਨਹੀਂ ਆਇਆ ਉਹਨੂੰ ਸਾਨੂੰ ਦੱਸਿਆ ਅਸੀਂ ਵੀ ਫਿਰ ਭੱਜਣਾ ਹੀ ਸਿੱਖਿਆ ਉਹਨਾਂ ਕੋਲ ਹਾਂਜੀ ਤਾਜੀ ਬੜੇ ਬੜੇ ਨਾਮ ਸਾਰੇ ਸਾਜੀ ਅਥਰੇ ਕਮਜ਼ੋਰ ਹੋਏ ਨੇ ਮਤਲਬ ਖੜ ਕੇ ਵਹਾ ਚਾਚਾ ਤੁਹਾਨੂੰ ਪਤਾ ਖੂਨ ਸਾਡਾ ਵਾ ਫਿਰ ਛਲਾਂ ਮਾਰਦਾ ਵਾ ਕਿੱਥੇ ਸਕੂਨ ਹੁੰਦਾ ਵਾ ਚਾਚੇ ਨੇ ਨਹੀਂ ਪਾਈ ਉਹਨੂੰ ਆਰਾਮ ਆਇਆ ਉਹ ਪੰਪ ਤੇ ਆਇਆ ਵਾ ਫਰੀਦ ਉਹਨੇ ਆਣ ਕੇ ਉੱਥੇ ਵਾਸ਼ਰੂਮ ਚ ਗਿਆ ਵਾ ਰਿਲੈਕਸ ਹੋ ਕੇ ਉਹ ਮਾਰ ਖਾਧੀ ਫਰੀਦ ਫੌਤ ਹੋ ਗਿਆ ਰਕਸ਼ਾ ਨੀ ਮਿਲਿਆ ਹਾਲੇ ਤੱਕ ਜਲਦਬਾਜ਼ੀ ਬੰਦਾ ਮਰਦਾ ਵਾ ਤੇ ਚਾਚਾ ਤੇਰਾ ਦੇਰ ਵੀ ਨੀ ਬਚਿਆ ਯਾਰ ਉਹ ਮਿੱਠੇ ਗੁੱਸੇ ਦਾ ਬੜਾ ਠੰਡਾ ਸੀ ਕਿਤੇ ਬਚ ਜਾਣਾ ਸੀ ਉਹਨੇ ਯਾਰ ਛੋਟੇ ਭਰਾ ਨੂੰ ਜਦੋਂ ਬੰਨ ਲਿਆ ਉਸੇ ਡੇਰੇ ਦੇ ਰੌਲਾ ਸੀ ਭਾਈ ਮੇਰੇ ਨੇ ਲੀ ਉਸ ਡਾਮ ਦੀ ਜਗ੍ਹਾ ਸੀ
ਢਾਈ ਮਰਲੇ ਹੈ ਉਹ ਕਿਤੇ ਨਾ ਉਹ ਭਾਈ ਉਹਦਾ ਸਟਾਮ ਦਾ ਰੋਲਾ ਬਣ ਗਿਆ ਉਹ ਇੱਕ ਹੋਰ ਪਾਰਟੀ ਨੇ ਵੀ ਲਈ ਸੀ ਤਾਜੀ ਉਹ ਭਾਈ ਉਸ ਤਾਜੀ ਉਹ ਗੰਨਾ ਲੈ ਕੇ ਆ ਗਏ ਭਾਈ ਉਹ ਜਗ੍ਹਾ ਦਾ ਰੋਲਾ ਉਹ ਵੀ ਉਹਨਾਂ ਨੇ ਵੀ ਲਈ ਸੀ ਜੈਨਮਨ ਕਿਸੇ ਕੋਲ ਉਹ ਮਾਲਕ ਨੇ ਦੋ ਬੰਦਿਆਂ ਨੂੰ ਵੇਚਦੀ ਇੱਕ ਪਲਾਟ ਦੋ ਜਾਣਿਆਂ ਨੂੰ ਭਾਈ ਮੇਰਾ ਤੈਨੂੰ ਪਤਾ ਕਿੱਥੇ ਭੱਜਣ ਵਾਲਾ ਹੈ ਮੈਂ ਤੇ ਪਹਿਲੇ ਉਹਨੂੰ ਉਹਨਾਂ ਨੂੰ ਕਹਿਤਾ ਸੀ ਮੈਂ ਕਿਹਾ ਇੰਨੇ ਨੀ ਨੱਠਣਾ ਜੋ ਮਰਜ਼ੀ ਕਰ ਲਓ ਫਰੀਦ ਭਾਈ ਪੁਲਿਸ ਆਈ ਉਹਨਾਂ ਨੇ ਉੱਥੇ ਲਿਖਤਾ ਇਹ ਇੱਥੇ ਕੋਈ ਵੀ ਨੀ ਜਗ੍ਹਾ ਬਣਾਏਗਾ ਥਾਣੇ ਕੀ ਤਰਫ ਸੇ ਇਹ ਜਗ੍ਹਾ ਸੀਲ ਕੀ ਜਾਤੀ ਹੈ ਭਾਈ ਮੇਰਾ ਕਿੱਥੇ ਮੰਨਦਾ ਕਾਨੂੰਨ ਸ਼ਰੂਨ ਗੌਰਮੈਂਟ ਨਾ ਵੀ ਭਾਈ ਉਹ ਦੂਜੇ ਜਿਹੜੇ ਸੀ ਬੰਦੇ ਹਾਲਾਂਕਿ ਉਹ ਫੁੱਲ ਤਗੜੇ ਸੀ ਫੁੱਲ ਭਾਈ ਮੇਰੇ ਨੇ ਭਾਈ ਉਹਨਾਂ ਨੂੰ ਨੱਥ ਪਾ ਦਿੱਤੀ ਅੰਦਰ ਆ ਹੁਣ ਉਹਨਾਂ ਨੇ ਉਹ ਛੱਤ ਲਿਆ ਡਬਲ ਸਟੋਰੀ ਜਿੱਤ ਗਏ ਜਿੱਤੇ ਕਦੋਂ ਕਹਿੰਦਾ ਉਹ ਛੱਡਣ ਡੇ ਮਕਾਨ ਉਹਨੇ ਲੈ ਲਈ ਜਗ੍ਹਾ ਇਹ ਕਿੱਦਾਂ ਜਿੱਤ ਗਿਆ ਉਸਤਾਦ ਜੀ ਦਾ ਭਰਾ ਰਾਤ ਦਾ ਵਾਕਿਆ ਸੁਣ ਲੋ ਮੈਂ ਤੁਹਾਨੂੰ ਪਤਾ ਫਿਰ ਆਪ ਹੀ ਹੋ ਜਾਂਦੇ ਵਾਕੇ ਮਾੜੇ ਬੰਦੇ ਨੂੰ ਹਲਾ ਕੇ ਤਾਜੀ ਮੈਂ ਕਦੀ ਨੀ ਅੱਜ ਤੱਕ ਨੀ ਛੇੜਿਆ ਤਾਜੀ ਚਾਰ ਕਰੈਕਟਰ ਅਮੋਜ਼ਰ ਉਹਨਾਂ ਦੇ ਕੋਲ ਆਪਣੀ ਲੱਤ ਨੂੰ ਕੁਰਲ ਪਵਾ ਲਈ ਫੌਰੀ ਤਾਜੀ ਤਾਜੀ ਉਂਗਲ ਵੀ ਮੈਂ ਤੋੜ ਲਈ ਤਾਜੀ ਮੈਂ ਰੰਗ ਵੀ ਮਾੜਾ ਜਿਹਾ ਨੀਲਾ ਕਰ ਲਿਆ ਸਾਡੇ ਅਸਲਾ ਅਸਲ ਬੰਦੇ ਦਾ ਇਹ ਅਸੀਂ ਰੂਪ ਬਦਲ ਲਈਦਾ ਸਕੂਨ ਫੇਰ ਛੱਡ ਕੇ ਚਲੇ ਗਏ ਕਿਹੜਾ ਲੱਭੇਗੀ ਤਾਜੀ ਉਹਨਾਂ ਨੇ ਮੈਨੂੰ ਉਠਾਇਆ ਉਹਨਾਂ ਨੇ ਮੇਰੀ ਭਾਈ ਇੱਕ ਮਾਲਸ਼ੀਆ ਲੱਤ ਦੀ ਮਾਲਿਸ਼ ਕਰਾਈ ਸੀ ਫਿਰ ਉਹਨਾਂ ਨੇ ਭਾਈ ਕਿਲੋ ਦੁੱਧ ਦੇ ਵਿੱਚ ਘਿਓ ਪਾ ਕੇ ਥੋੜਾ ਜਿਹਾ ਪਿਆਜ਼ ਪਵਾਇਆ ਫਿਰ ਮੈਨੂੰ ਮਾੜਾ ਆਇਆ ਮੈਂ ਕਿਹਾ ਨਹੀਂ ਹੁਣ ਨਿਕਲਣਾ ਪਾਉਂਦਾ ਜੀ ਇਹਨਾਂ ਨੂੰ ਪਤਾ ਚੱਲ ਗਿਆ ਤੇ ਜੈਨਮਨੀ ਫਿਰ ਰੂਪ ਨਿਕਲ ਆਉਣਾ ਤਾਜੀ ਫਿਰ ਬੜੀ ਮੁਸ਼ਕਿਲ ਤਾਜੀ ਇੱਕ ਦਫ਼ਾ ਨਾ ਲੜਾਈ ਦੇ ਵਿੱਚ ਭਾਈ ਪੁਲਿਸ ਮੈਨੂੰ ਫੜ ਕੇ ਲੈ ਕੇ ਜਾ ਰਹੀ ਹਾਂਜੀ ਡਾਲੇ ਚ ਤਾਜੀ ਪਾਇਆ ਉਹਨਾਂ ਨੇ ਤਾਜੀ ਮੈਂ ਵੀ ਫਿਰ ਸੋਚ ਲਿਆ ਕਿ ਮੈਂ ਕਿਹਾ ਮੈਂ ਵੀ ਥਾਣੇ ਚ ਨੀ ਜਾਣਾ ਤਾਜੀ ਫਿਰ ਉੱਥੇ ਹੀ ਮੈਂ ਆਪਣੀ ਭਾਈ ਨਸੀਰ ਫਟਾਈ ਉਹਦੇ ਤਾਜੀ ਡਾਲਾ ਮੱਕੋ ਮੱਕੀ ਹੋ ਗਿਆ ਨਹੀਂ ਤੇ ਮੈਨੂੰ ਲੈ ਜਾਣਾ ਸੀ ਉਹਨਾਂ ਨੇ ਉਹ ਖੂਨ ਦੀ ਵਜ੍ਹਾ ਤੋਂ ਉੱਥੇ ਬੜਾ ਹੋ ਗਿਆ ਡਾਲਾ ਮੱਕੋ ਮੱਕੀ ਹੋ ਗਈ ਮੱਕੀ ਨਹੀਂ ਉਹਨਾਂ ਨੇ ਨਹਿਰ ਤੇ ਖਲਾੜ ਕੇ ਡਾਲਾ ਦੇ ਸਿਰ ਤੇ ਪਾਣੀ ਪਾਇਆ ਉਹ ਡਾਲਾ ਧੋਣ ਵਿਚਾਰੇ ਸਾਰੇ ਨਾ ਉੱਚੇ ਜੇ ਪਹੁੰਚੇ ਕਰਕੇ ਪੁਲਿਸ ਵਾਲੇ ਉਹ ਕਹਿੰਦੇ ਲਾਓ ਇਹਨੂੰ ਯਾਰ ਕਿਚੇ ਨਹੀਂ ਯਾਰ ਫਰੀਦ ਸਾਹਿਬ ਨਹੀਂ ਦਿਖਾ ਮੇਰੀ ਗੱਲ ਸੁਣ ਬੈਠੇ ਨਸੀਰ ਕਿਦਾਂ ਬੰਦਾ ਆਪਣਾ ਬੈਠਾ ਬੈਠਾ ਪਟਾ ਲੈਂਦਾ ਯਾਰ ਇਹ ਕਿਹੜੀ ਮਾਫੀ ਹੈ ਤਾਜੀ ਹਰ ਬੰਦਾ ਨਹੀਂ ਬੈਠਿਆ ਇਹ ਸਾਡੇ ਮੇਰੇ ਵੱਡਿਆਂ ਨੇ ਤਾਜੀ ਮੈਨੂੰ ਦੱਸਿਆ ਤਾਜੀ ਇਹ ਨੱਕ ਜਿਹੜਾ ਹੁੰਦਾ ਨਾ ਇਹਨੂੰ ਨਾ ਝਟਕਾ ਲਾਣਾ ਹੁੰਦਾ ਜੀ ਦੱਸ ਤਾਜੀ ਧੋਣੋਂ ਨਹੀਂ ਤਾਂ ਲਾਂਦੇ ਪਟਾਕਾ ਹਾਂਜੀ ਟ੍ਰੇਕਾ ਤਾਜੀ ਅੱਛਾ ਤੇਰੇ ਵੱਡੇ ਯਾਨੀ ਜੰਗ ਝੂਰੇ ਨੇ ਹਾਂਜੀ ਤਾਜੀ ਅਚਨ ਚ ਇਹਨਾਂ ਨੂੰ ਸਾਰੇ ਮਹੱਲੇ 'ਚ ਅਥਰੇ ਬੁਜ਼ਦਿਲ ਕਹਿੰਦੇ ਨੇ ਬੁਰਾ ਖਰੀਦ ਨਾਮ ਤੈਨੂੰ ਪਤਾ ਹੀ ਆ ਸਾਜੀ ਇਦਾਂ ਹੀ ਆ ਤਾਜੀ ਇੱਕ ਦਫਾ ਮੇਰੇ ਤੇ ਵਾਰ ਹੋ ਗਿਆ ਪੂਰਾ ਮੈਨੂੰ ਪਤਾ ਹੀ ਨਹੀਂ ਤਾਜੀ ਉਹ ਮਰਦ ਨਹੀਂ ਹੁੰਦੇ ਜਿਹੜੇ ਪਿੱਛੋਂ ਵਾਰ ਕਰਦੇ ਮਰਦ ਦੀ ਨਿਸ਼ਾਨੀ ਤਾਜੀ ਭਲਾ ਆਪਣਾ ਰੂਪ ਬਦਲੀ ਦਾ ਸਾਹਮਣੇ ਖਲੋ ਕੇ ਬਦਲੀ ਕਿ ਨਹੀਂ ਤਾਜੀ ਪਿੱਛੋਂ ਨਹੀਂ ਫਰੀਦ ਭਾਈ ਆਪਾਂ ਤਾਜੀ ਸਾਹਮਣੇ ਪੈ ਗਏ ਭਾਈ ਇੱਕ ਜਣਾ ਪਿੱਛੋਂ ਮੇਰੇ ਉਹਨੇ ਤਲਵਾਰ ਠੋਕਤੀ ਟਮਾਟਰ ਜੇਬੀ ਚ ਪਾਇਆ ਸੀ ਤਾਜੀ ਮੈਂ ਐ ਕਰਕੇ ਬਾਂਹ ਘੁੱਟੀ ਆ ਉਹ ਲਾਲੋ ਲਾਲ ਜੇ ਨਾ ਪਤਲਾ ਜਿਹਾ ਉਹ ਥੱਲੇ ਡੁੱਲਿਆ ਮੈਂ ਕਿਹਾ ਬੱਖੀ ਚ ਕਿੰਨੇ ਮਾਰਿਆ ਆ ਤਾਜੀ ਮੈਂ ਡਿੱਗ ਗਿਆ ਉਹ ਦੋਵੇਂ ਤਾਜੀ ਆਪਣੇ ਡਰ ਤੋਂ ਭੱਜ ਗਏ
पंगे ला के मतलब बचिया फिर मैं हराना इनी दुश्मनी पा के मजेदार सानू भी खवाओ फिर नहीं नहीं ਬਸ ਹਾਂਜੀ ਹਾਂਜੀ ਬਹਾਦਰੀ ਲੜਾਈ ਜੀ ਦਿਖਾਉਣਾ ਤੂੰ ਤਾਂ ਪਲੇਟ 'ਚ ਵੀ ਦਿਖਾਉਣ ਡਿਆ ਵਾ ਉਹ ਠੰਡੀ ਠੰਡੀ ਆ ਨਾ ਨਹੀਂ ਨਹੀਂ ਤੂੰ ਵੀ ਬਹੁਤ ਠੰਡਾ ਵਾ ਪਲੇਟ ਠੀਕ ਰਹਿ ਗਿਆ ਪੂਰੀ ਪਲੇਟ ਲੈ ਕੇ ਸਾਈਡ ਤੇ ਹੋ ਗਿਆ ਹੁਣ ਨਹੀਂ ਮੈਂ ਸਾਈਡ ਦੇ ਕਿਤੇ ਲੱਥ ਗਿਆ ਕਿਤੇ ਹੁਣ ਆ ਫੜ ਲੈ ਤੂੰ ਮੇਰੇ ਕੋਲ ਹੁਣ ਤੂੰ ਲਿੰਕ ਵੀ ਨਹੀਂ ਤੋੜਨ ਡਿਆ ਲਿੰਕ ਦੀ ਗੱਲ ਨਹੀਂ ਮੈਂ ਗੱਲ ਕਰਨ ਡਿਆ ਯਾਰ ਇਹ ਨਾ ਇਹ ਹੁੰਦਾ ਸਾਜ ਜੀ ਕੋਈ ਖਤਰਨਾਕ ਜੇ ਜ਼ਿਹਨ ਦੇ ਲੋਕ ਜਿਨ੍ਹਾਂ ਨੂੰ ਵੇਖ ਲਓ ਰਹਿਮ ਨਹੀਂ ਆਉਂਦਾ ਹੈਗਾ ਅਗਲੇ ਤੇ ਇਹ ਬਾਸ ਨਾ ਉਹਨਾਂ ਕੈਟਾਗਰੀਆਂ ਦੇ ਵਿੱਚ ਆ झुके बिके नहीं कदी सीधी गल जी ठोस उठी आप झुके कदी बिके नहीं वे गल तो पूरा हो तक झुके कदी चेयरमैन गल एक बंदा ताजी पोकार तक आ गया दुश्मनी दार से इधर समा सट्टा बंदे नू मैं एक नू ताया है पता नहीं कितों एक बंदे दे मैं छोटे भरा ना सी मेरा रोला उन्हें ताजी अपने वड्डे भरा नूं मेरा नंबर ही देता ताजी ओ अद्धी राती फोन आया मैनू कहिंदा तेरा हुण कतल मेरे ते वाजिब आ मुश्किल सारा बाई बोर ने हर जगह तो भी नहीं बंदे भजन देंदे सलमान भाई मुल्तान लै गए मेनू चुके हां फिर मेनू पता नहीं इत्थे खानिया पैनिया तेरे वीरे ने मुंह कह कह के खादिया आपां भी पिंडा सुन करने सी ओ खानी पैंदी सारे भरा मतलब इसे तरह जीना भुले सी डरना याद आ ਵੱਡੀ ਗੱਲ ਤਾਂ ਜੀ ਇੱਕ ਦੱਸਦਾ ਅੱਜ ਤੱਕ ਤੁਹਾਡੇ ਵੀਰੇ ਦੀ ਕੋਈ ਪੰਚਾਇਤ ਨਹੀਂ ਹੋਈ ਉਹ ਕਿਉਂ ਤਾਂ ਜੀ ਤਾਂ ਆਪਾਂ ਲੱਭੇ ਜਾਵਾਂਗੇ ਤੇ ਪੰਚਾਇਤ ਹੋਊਗੀ ਇਹ ਦੌਰ ਦੇ
ਇਹ ਲੜਾਈ ਚ ਦੌੜਦੇ ਇਹਦਾ ਜਿਵੇਂ ਟੌਮ ਜੈਰੀ ਚ ਬਿੱਲੀ ਨੀ ਦੌੜਦੀ ਆ ਕਰਕੇ ਲੱਭਦਾ ਹੀ ਨੀ ਇਹ ਮਿੱਠੇ ਪਤਾ ਕੀ ਆ ਬਹਾਦਰੀ ਇਹ ਹੀ ਹੁੰਦੀ ਆ ਕਿ ਮੌਕੇ ਤੇ ਭਾਜੀ ਹੋ ਇਹਦੇ ਦੋ ਭਰਾ ਬੁਜ਼ਦਲਾਂ ਨੇ ਲਾਹੌਰ ਹੋਏ ਨੇ ਯਾਰ ਬਾਜੀ ਸਾਜੀ ਜਦੋਂ ਇਹਨਾਂ ਦੇ ਆ ਜਾਂਦੀ ਨਾ ਸਿਰ ਤੇ ਪੈ ਜਾਂਦੀ ਤੇ ਫਿਰ ਮਰਨੋਂ ਬਸੇ ਬਚਦੇ ਆ ਸਾਜੀ ਮੇਰੇ ਛੋਟੇ ਭਰਾ ਦਾ ਨੀ ਤੁਹਾਨੂੰ ਪਤਾ ਯਾਰ ਇਹਨਾਂ ਨੂੰ ਟਾਈਟਲ ਮਿਲਿਆ ਵਾ ਕਦਾ ਰੁਸਤਮੇ ਡਰਪੋਕ ਸਾਜੀ ਛੋਟਾ ਰੁਸਤਮੇ ਭੱਜ ਸਾਜੀ ਛੋਟਾ ਕਿਹੜਾ ਮੇਰੇ ਤੋਂ ਘੱਟ ਆ ਹਾਂਜੀ ਮਾਸ਼ਾਅੱਲਾ ਉਹਦੀ ਸਿਹਤ ਮੇਰੇ ਤੋਂ ਵੀ ਜਣਾ ਕਮਜ਼ੋਰ ਆ ਸਾਜੀ ਇਹਨਾਂ ਨੂੰ ਸਾਰੇ ਟੱਬਰੋਂ ਤਮਗਾ ਕਮਜ਼ੋਰੀਆਂ ਮਿਲਿਆ ਵਾ ਇੰਜ ਕਰਕੇ ਲਾਇਆ ਨੇ ਬੂਹੇ ਚ ਮਿੱਠੇ ਮੈਂ ਬੜੀ ਬੜੀ ਜਗ੍ਹਾ ਤੋਂ ਲੰਘੇ ਆਈ ਬੜੀ ਬੜੀ ਸਿਚੁਏਸ਼ਨ ਤੋਂ ਇਹ ਦਿਮਾਗ ਹੁੰਦਾ ਹੀ ਉਹ ਹਾਂ ਤੇਰੀ ਲੜਾਈ ਹੈ ਹੀ ਦਿਮਾਗ ਦੀ ਆ ਹੱਥਾਂ ਮੁੱਕੇ ਵਾਲੀ ਤਾਂ ਸੁਣੀ ਨੀ ਹਾਲੇ ਤੱਕ ਸੁਣ ਹੋ ਜਾਂਦਾ ਇਹਨਾਂ ਨੂੰ ਭਾਈ ਜਾਨ ਗੌਰਮੈਂਟ ਨੇ ਦਿੱਤਾ ਉਹਨਾਂ ਨੂੰ ਸਰਟੀਫਿਕੇਟ ਤਮਗਾਏ ਬੁਜ਼ਦਲੀਏ ਮਾਰ ਕਰਦਗੀ ਦਾ ਨਿਸ਼ਾਨ ਦਿੱਤਾ ਇਹਨਾਂ ਦੀ ਲੜਾਈ ਦੇ ਵਿੱਚ ਮਾਰ ਕਰਦਗੀ ਬਹੁਤ ਅੱਛੀ ਹੁੰਦੀ ਆਊਟਡੋਰ ਟੀ ਟਾਈਮ ਅੱਛਾ ਟੀ ਟਾਈਮ ਕਿਹੜਾ ਵੀ ਆਊਟਡੋਰ ਟੀ ਟਾਈਮ ਇਮਲੀ ਦੇ ਪਿੰਡ ਭਾਜੀ ਭਗਤ ਸਿੰਘ ਸਾਹਿਬ ਜਿਹੜੇ ਨੇ ਬੜਾ ਵੱਡਾ ਨਾਮ ਆ ਭਗਤ ਸਿੰਘ ਸਾਹਿਬ ਦਾ ਉਹਨਾਂ ਦੀ ਹਵੇਲੀ ਦੇ ਕੋਲ ਜਾ ਰਹੇ ਉਹਨਾਂ ਦੀ ਹਵੇਲੀ ਵੀ ਤੁਹਾਨੂੰ ਵਹਾਵਾਂਗੇ ਰਸਤੇ 'ਚ ਜੋ ਜੋ ਸਿਲਸਿਲਾ ਆ ਰਿਹਾ ਉਹ ਵੀ ਵਹਾਵਾਂਗੇ ਅਤੇ ਕੀ ਸਕੂਨ ਆ ਓ ਹੋ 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 ਕੀ ਸਕੂਨ ਆ ਲਓ ਜੀ ਜਿਹੜਾ ਇੱਧਰੋਂ ਛਾਲ ਮਾਰ ਕੇ ਉੱਧਰ ਜਾਵੇ ਉਹ ਪਾਗਲ ਹੋਵੇ ਇੱਥੇ ਕਿੰਨੇ ਛਾਲ ਮਾਰਨੀ ਬਲਮ ਇੱਧਰੋਂ ਬਾਈ ਮਾਰਦੇ ਨੇ ਲੋਕ ਖੇਡਾਂ ਕਰਦੇ ਨੇ ਮੇਰੀ ਹੁਣ ਤਰ੍ਹਾਂ ਥੋੜ੍ਹਾ ਜਿਹਾ ਮਸਲਾ ਵਾ ਨਹੀਂ ਤਾਂ ਮੈਂ ਤੈਨੂੰ ਫਿਰ ਵੀ ਨਹੀਂ ਸੀ ਮਾਰ ਸਕਦਾ ਲੇਕਿਨ ਇਹ ਆ ਕਿ ਮੈਂ ਕਿਸੇ ਦੌਰ 'ਚ ਮਾਰ ਲੈਣਾ ਸਾ ਛਾਲ ਐਡੀ ਸਾਡੇ ਨਾਲ ਖਾਬਰ ਸਾਹਿਬ ਵੀ ਨੇ ਇੱਧਰ ਚੈੱਕ ਕਰੋ ਜ਼ਰਾ ਆਹੋ ਅੱਛਾ ਇਹਨੂੰ ਹੀ ਆਵੇ ਸ਼ਫਾ ਸਮਝ ਕੇ ਸਿਰ ਧੋਈ ਜਾਂਦੇ ਨਹੀਂ ਨਹੀਂ ਮੇਰਾ ਦਿਲ ਕਰ ਰਿਹਾ ਵਾ ਕਿ ਮੈਂ ਉੱਧਰ ਜਾਵਾਂ ਤੇ ਨਲਕਾ ਗੇੜਾ ਬਹੁਤ ਸਾਲ ਹੋ ਗਏ ਨਾ ਮੈਂ ਮੇਰੀ ਗੱਲ ਸੁਣੋ ਪਤਾ ਕੀ ਗੱਲ ਆ ਕੱਚੀ ਹੁੰਦੀ ਨਾ ਤੇ ਤੁਸੀਂ ਰਿਸਕ ਲੈ ਲੈਂਦੇ ਕਿਉਂਕਿ ਸੱਟ ਪੈਣੀ ਸੀ ਇਹ ਆ ਪੱਕੀਆਂ ਸਾਈਡਾਂ ਠੀਕ ਆ ਇੱਥੇ ਇਸ ਕਿਸਮ ਦਾ ਗੋਡੇ ਦੇ ਉੱਪਰ ਇੰਜ ਚੀਰਾ ਪੈਣਾ ਨਾ ਲੱਤ ਤੇ ਗੋਡੇ ਦੇ ਥੱਲੇ ਵੀ ਉਹਨੇ ਇੰਜ ਕਰਕੇ ਤੇ ਇੱਥੇ ਇਲਾਕਾ ਦੇਖੋ ਤੇਰਾ ਨਾਦਰੀ ਤੇਰਾ ਚੈੱਕ ਕਰੋ ਤੁਸੀਂ ਮਾਹੌਲ ਚੈੱਕ ਕਰੋ ਕੀ ਸਕੂਨ ਆ ਯਾਰ ਜ਼ਿੰਦਗੀ ਚ ਓਹੋ ਹੋ ਹੋ ਹੈਲੋ ਇਮਲੀ ਖੜਾ ਜ਼ਰਾ ਇਮਲੀ ਔਨ ਡਿਊਟੀ ਸੜਕ ਤੇ ਖੜਾ ਜ਼ਰਾ ਤੁਹਾਨੂੰ ਵਹਾਵਾਂਗੇ ਇਮਲੀ ਖੜਾ ਆ ਜਾਓ ਜ਼ਰਾ ਚੱਲੀਏ ਚਲੋ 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 ਭਾਜੀ ਚਲੋ ਚਲੋ ਵੇਚੋ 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 ਚੱਲ ਪੈਰ ਰੱਖ ਵੇਚੋ ਬਲਕਿ ਬਾਹਰ ਹੋ ਚੱਲ ਵੇਚੋ ਪੈਰ ਜਾ ਕੇ ਜਾਣ ਦੇ ਸਾਜੀ ਖਬਿਆ ਰੱਖ ਕੇ ਇਮਲੀ ਕਿੱਥੇ ਕਰਕੇ ਆ ਹਾਂਜੀ ਉਹ ਅੱਗੇ ਕਹਿੰਦੇ ਹਵੇਲੀ ਆਉਣੀ ਆ ਉੱਥੇ ਆ ਕੀ ਮਾਹੌਲ ਆ ਯਾਰ ਸਕੂਨ ਇੱਥੇ ਇਕੱਲਾ ਬੰਦਾ ਆਪਣਾ ਇੱਕ ਘਰ ਬਣਾ ਲਵੇ ਬਸ ਇੱਕ ਕਮਰੇ ਵਾਲਾ ਇੱਕ ਬੈਡਰੂਮ ਹਾਂਜੀ ਲਗਜ਼ਰੀ ਮਾਹੌਲ ਠੀਕ ਆ ਜੀ ਅੰਦਰ ਦੁਨੀਆ ਦੀ ਹਰ ਚੀਜ਼ ਤੇ ਬਾਹਰ ਇਹਦਾ ਪਿੰਡ ਓਏ ਹੋਏ ਹੋਏ ਤੇ ਤਾਂ ਜੀ ਉਹ ਪੂਲ ਛੂਲ ਨਹੀਂ ਬਣਾਉਣਾ ਸਾਰਾ ਕੁਛ ਉਹ ਰੂਫ ਟੌਪ ਤੇ ਹਾਂ ਆਪਣੇ ਪਿੰਡ ਦੇ ਵਿੱਚ ਨਾ ਇਮਲੀ ਦਾ ਸਾਜੀ ਪੂਰਾ
ਤਰਲਾ ਜੇ ਤਰਲਾ ਨਾਮ ਰੁਕਦਾ ਇਹਦਾ ਆਪਣੇ ਪਿੰਡ ਚ ਗਵਿੰਦਾ ਟੈਪ ਆਹੋ ਭਾਈ ਇਮਲੀ ਹਾਂਜੀ ਆਹੋ ਆਪਣੇ ਪਿੰਡ ਚ ਪੂਰਾ ਇੱਥੋਂ ਆਉਂਦਾ ਹੈ ਪਿੰਡ ਚ ਯਾਰ ਇਮਲੀ ਦਾ ਨਾਂ ਹੋਏਗਾ ਇਮਲੀ ਮਾਸ਼ਾਅੱਲਾ ਠੀਕ ਆ ਤਾਜੀ ਇਹ ਸਾਰੀ ਜਗ੍ਹਾ ਰੋਲੇ ਦੀ ਆ ਰੋਲੇ ਦੀ ਆਪਣੇ ਦੇ ਨੇ ਨਾ ਰੋਲੇ ਦੀ ਮੈਨੂੰ ਦੱਸਿਆ ਸੀਗਾ ਇਮਲੀ ਨੇ ਆਪ ਕਹਿੰਦਾ ਕਬਰਸਤਾਨ ਪਾਇਆ ਅਸੀਂ ਸਾਰਾ ਹੀ ਅੰਦਰ ਜਾ ਕੇ ਪੁੱਛਦੇ ਉਹਨਾਂ ਦੇ ਕੋਲ ਹੈ ਕੋਈ ਅੰਦਰ ਹਾਂਜੀ ਬੰਦੇ ਚਲੋ ਆਓ ਜੀ ਨਾਦਰੀ ਸਤਾਰ ਜੀ ਇਹ ਪੁਲੀ ਆ ਹੈ ਕੀ ਖੂਬਸੂਰਤੀ ਹੈ ਯਾਰ ਚੈੱਕ ਤੇ ਨੀ ਕਰਨਾ ਟੀ ਟਾਈਮ ਨਾ ਕਿਹੜਾ ਮੁਖਲਸ ਯਾਰ ਇੱਥੇ ਗੇਮਾਂ ਨੀ ਯਾਰ ਇਕੱਠੇ ਦੋ ਦੋ ਨੀ ਲੰਘਣੇ ਇਕੱਲੇ ਇਕੱਲੇ ਨੇ ਜਾਣਾ ਵਾ ਹਾਂ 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 ਵਾਰੇ ਵਾਹ ਵਾਰੇ ਵਾਹ ਓਏ ਇਮਲੀ ਅੱਗੇ ਆ ਗਿਆ ਜੀ ਆ ਗਿਆ ਓਏ ਹੋਏ ਹੋਏ ਕੀ ਮਜ਼ੇ ਨੇ ਕਸਮੇ ਓਏ ਹੋਏ ਪਾਣੀ ਦਾ ਨਿਜ਼ਾਮ ਚੈੱਕ ਕਰ ਯਾਰ ਇਹ ਫਿਲਟਰ ਹੋ ਕੇ ਆ ਰਿਹਾ ਸਾਹਿਬ ਹਾਂਜੀ ਇਹਦੇ ਅੰਦਰ ਕੋਈ ਜਾਲੀ ਟੈਪ ਲਾਈ ਕਿਉਂਕਿ ਇੱਧਰ ਕੱਖ ਕੁੱਖ ਬਹੁਤ ਜ਼ਿਆਦਾ ਨੇ ਟੈਕਨੋਲੋਜੀ ਹਰ ਦੌਰ 'ਚ ਹੋਈ ਆ ਬੰਦੇ ਨੇ ਕੋਈ ਨਾ ਕੋਈ ਆਪਣਾ ਜਗਾੜ ਲਾਇਆ ਵਾ ਯਾਨੀ ਤੁਸੀਂ ਆਹ ਚੈੱਕ ਕਰੋ ਇਹਦੇ 'ਚ ਤੁਹਾਨੂੰ ਇੱਕ ਕੱਖ ਤੱਕ ਨਜ਼ਰ ਨਹੀਂ ਆਏਗਾ ਔਰ ਜਿੱਧਰੋਂ ਆ ਰਿਹਾ ਉੱਧਰ ਚੈੱਕ ਕਰੋ ਯਾਨੀ ਕਿ ਸਾਜੀ ਇਹਦਾ ਮਤਲਬ ਆ ਜਦੋਂ ਦਾ ਇਨਸਾਨ ਬਣਿਆ ਨਾ ਉਹਨੇ ਆਪਣੇ ਹਿਸਾਬ ਨਾਲ ਟੈਕਨੋਲੋਜੀ ਇਜਾਦ ਕੀਤੀ ਹੈ ਹਨਾ ਆਓ ਜੀ ਅੰਦਰ ਆਓ ਵਿੱਚ ਨਾ ਬੇਟਾ ਜਾ ਪਈ ਛਾਲਾ ਨਾ ਮਾਰ ਸਾਜੀ ਸਰੋਂ ਦਾ ਜਿਹੜਾ ਪੂਰਾ ਖੇਤ ਕਿੰਨਾ ਖੂਬਸੂਰਤ ਲੱਗਣ ਡਿਆ ਯਾਰ ਜ਼ਰਾ ਸਾਡਾ ਕੈਮਰਾਮੈਨ ਜਿਹੜਾ ਨਾ ਅਸੀਂ ਬਹਿ ਜਾਈਏ ਨਾ ਫਿਰ ਉਹ ਸਾਰਾ ਬਣਾਏਗਾ ਸ਼ਾਟ ਇਹਦੇ ਸਾਰੇ ਨਵੀਨ ਮੇਰਾ ਇਹਦੇ 'ਚ ਉਹ ਗਾਣਾ ਕਰਨ ਨੂੰ ਦਿਲ ਕਰਨ ਡਿਆ ਪਾਸ ਆਓ ਗਲੇ ਸੇ ਲਗਾ ਲਓ ਲਓ ਜੀ ਨਾਜ਼ਰੀਨ ਭਾਈ ਜਾਨ ਕੀ ਹਾਲ ਚਾਲ ਜੀ ਠੀਕ ਠਾਕ ਹੋ ਕੀ ਹਾਲ ਆ ਵੀਰੇ ਠੀਕ ਆ ਓਹੋ ਹੋ ਵਾਹ ਜੀ ਵਾਹ ਆਓ ਨਾਜ਼ਰੀਨ ਜ਼ਰਾ ਮੈਂ ਤੁਹਾਨੂੰ ਨਾ ਥੋੜ੍ਹਾ ਜਿਹਾ ਦਿਖਾਵਾਂ ਸੈਟਅਪ ਯਾਰ ਕੀ ਖੂਬਸੂਰਤ ਮਾਹੌਲ ਆ ਨਾਜ਼ਰੀਨ ਔਰ ਸਕੂਨ ਆ ਔਰ ਆ ਪਾਣੀ ਦੀ ਆਵਾਜ਼ ਤੁਹਾਨੂੰ ਥੋੜ੍ਹੀ ਥੋੜ੍ਹੀ ਆ ਰਹੀ ਹੋਏਗੀ ਕੀ ਫੀਲ ਦੇ ਰਿਹਾ ਪਾਣੀ ਯਾਰ ਵੈਸੇ ਨਾਜ਼ਰੀਨ ਮੈਂ ਤੁਹਾਨੂੰ ਦੱਸਾਂ ਬੜੇ ਸਾਡੇ ਮੇਰੇ ਬਹੁਤ ਸਾਰੇ ਭਰਾ ਇਸ ਟਾਈਮ ਜਿਹੜੇ ਦੂਜਿਆਂ ਮੁਲਕਾਂ 'ਚ ਬੈਠੇ ਨੇ ਉਹ ਇੱਦਾਂ ਦੀਆਂ ਚੀਜ਼ਾਂ ਦੇ ਵਿੱਚ ਹੀ ਜੰਮ ਪਲ ਕੇ ਖੇਡ ਕੇ ਗਏ ਨੇ ਬਾਹਰ ਯਕੀਨਨ ਬਹੁਤ ਮਿਸ ਕਰਦੇ ਹੋਣਗੇ ਕਿ ਕੀ ਸਿਸਟਮ ਚੱਲ ਰਿਹਾ ਮੈਂ ਤੁਹਾਨੂੰ ਦਿਖਾਵਾਂ ਹੁਣ ਇੱਕ ਮਿੰਟ ਜ਼ਰਾ ਇਹ ਕੀ ਹੈ ਆਓ ਮੈਂ ਤੁਹਾਨੂੰ ਇੱਕ ਚੀਜ਼ ਦਿਖਾਵਾਂ ਉਹ ਜ਼ਰਾ ਇਹ ਸਾਜੀ ਕੋਈ ਨਾ ਉਹ ਫਸਲ ਆ ਔਰ ਉਹਦਾ ਤਰੀਕਾਕਾਰ ਚੈੱਕ ਕਰੋ ਤੁਸੀਂ ਉਹ ਦਰਮਿਆਨ 'ਚੋਂ ਬਣੀਆਂ ਨੇ ਸਪੀਡ ਬ੍ਰੇਕਰ ਜੇ ਬਣੇ ਨੇ ਉਹਦੇ ਉੱਤੇ ਕੱਖ ਜੇ ਪਏ ਨੇ ਉਹਦੇ ਵਿੱਚ ਪੌਦੇ ਲੱਗੇ ਨੇ ਹਨਾ ਓਏ ਹੋਏ ਹੋਏ ਲੇਅਰ ਮੈਂ ਤੁਹਾਨੂੰ ਇੱਕ ਨਾਦਰੀਨ ਚੀਜ਼ ਦਿਖਾਉਂਦਾ ਤੁਸੀਂ ਉਹ ਦੇਖਣੀ ਹੈ ਲਾਈਕ ਤੁਸੀਂ ਦੇਖਦੇ ਨਾ ਜਿਸ ਤਰ੍ਹਾਂ ਆਪਾਂ ਕੋਈ ਪਿਕਚਰ ਹੁੰਦੀ ਹੈ ਪੇਂਟਰ ਪਿਕਚਰ ਬਣਾਉਂਦਾ ਅਤੇ ਉਹਦੇ 'ਚੋਂ ਸ਼ੇਡਾਂ ਦਿੰਦਾ ਤੁਸੀਂ ਇਹ ਸ਼ੇਡ ਚੈੱਕ ਇਹਦੀ ਨਹੀਂ ਇਹਦੀ ਤਾਂ ਜੋ ਆ ਰਹੀ ਉਹ ਪਰਲੀ ਜਿਹੜੀ ਨਾ ਸਰਸੋਂ ਦੀ ਫਸਲ ਉਹਦੇ ਉੱਪਰਲਾ ਕਲਰ ਦਾ ਫੇਡ ਚੈੱਕ ਕਰੋ ਅਤੇ ਨੀਚੇ ਚੈੱਕ ਕਰੋ ਤੁਹਾਨੂੰ ਇੰਝ ਲੱਗੇ ਓਏ ਹੋਏ ਕੀ ਫਰੇਮ ਆ ਯਾਰ ਵਾਹ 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 ਸੁਭਾਨ ਅੱਲਾ ਯਾਰ ਇਹ ਸਿਰਫ ਨਾ ਇਹ ਉਹ ਸਾਹਮਣੇ ਦਰਖਤ ਉਹ ਦਰਖਤ ਇਹ ਸਰਸੋਂ ਪਰਲੀ ਸਰਸੋਂ ਬਸ ਇਹ ਫਰੇਮ ਚੈੱਕ ਕਰੋ ਯਾਦ ਆਇਆ ਕੁਛ ਓਵਰਸੀਜ਼ੋ ਕੁਛ ਯਾਦ ਆ ਰਿਹਾ ਮਿਸ ਕਰ ਰਹੇ ਹੋ ਹਾਂ ਹੈਗਾ ਇੱਦਾਂ ਦਾ ਕਿਤੇ ਉੱਥੇ ਸਿਸਟਮ ਇਹ ਸਕੂਨ ਹੈ ਮਾਹੌਲ ਮੈਨੂੰ ਤਾਂ ਯਾਰ ਇਹ ਕਲਰ ਦਾ ਸ਼ੇਡ ਜਿਹੜਾ ਮੈਨੂੰ ਮਾਰੀ ਜਾ ਰਿਹਾ ਕਿ ਇਹ ਕੀ ਕੁਦਰਤ ਦਾ ਨਿਜ਼ਾਮ ਆ ਸੁਭਾਨ ਅੱਲਾ ਅਤੇ ਤੁਸੀਂ ਇਹ ਸਾਰਾ ਕੁਛ ਛੱਡ ਛੁੱਡ ਕੇ ਉੱਥੇ ਮਿਹਨਤਾਂ ਕਰ ਰਹੇ ਹੋ ਵਿਚਾਰੇ ਹੋ ਕੀ ਤੁਸੀਂ ਕਸਮੇ ਅੱਛਾ ਲੋਕ ਤੁਹਾਨੂੰ ਪਤਾ ਕਿ ਸਮੇਂ ਦੇ ਜਿਹੜੇ ਓਵਰਸੀਜ਼ ਨੇ ਮੈਂ ਉਹਨਾਂ ਨੂੰ ਮੁਖਾਤਬ ਖਾਸ ਤੌਰ 'ਤੇ ਕਰ ਰਿਹਾ
ਲੋਕ ਸਮਝਦੇ ਨੇ ਉੱਥੇ ਬਹੁਤ ਜਨਾਬ ਐਸ਼ ਅਮਰੀਕਾ ਹੁੰਦਾ, ਆਸਟ੍ਰੇਲੀਆ ਹੁੰਦਾ, ਬੱਚਾ ਸਾਡਾ ਠੀਕ ਹੈ ਜੀ, ਕੈਨੇਡਾ ਹੁੰਦਾ, UK ਹੁੰਦਾ, ਜਰਮਨੀ ਹੁੰਦਾ। ਲੇਕਿਨ ਸਾਹ ਜੀ ਕਦੀ ਉਹ ਜਿਹੜੇ ਬੰਦੇ ਨੇ ਨਾ ਓਵਰਸੀਜ਼ ਵਾਲੇ, ਮੈਨੂੰ ਵੀ ਆਖਰ ਇੰਨੇ ਸਾਲ ਹੋ ਗਏ ਉਹਨਾਂ ਦੇ ਨਾਲ ਬੜੇ ਦੋਸਤਾਂ ਨਾਲ ਰਾਬਤਾ, ਉਹਨਾਂ ਦੇ ਅੰਦਰ ਜਿਹੜੀ ਖਿੱਚ ਆ ਨਾ ਸਾਹ ਜੀ ਇਸ ਚੀਜ਼ ਦੀ, ਉਹ ਲੋਕ ਨਹੀਂ ਜਾਣਦੇ ਜਿਹੜੇ ਆਰਾਮ ਨਾਲ ਉਹਨਾਂ ਦਾ ਇੱਥੇ ਬੈਠੇ ਪੈਸਾ ਖਾਂਦੇ ਨੇ, ਉਹ ਘਰ ਲੈ ਲੈਂਦੇ ਨੇ, ਠੀਕ ਹੈ ਨਾ। ਸਾਡੇ ਉੱਥੇ ਕੀ ਕਰਦੇ ਵਿਚਾਰੇ, ਮਿਹਨਤ ਕਰ ਕਰਕੇ ਪੈਸੇ ਭੇਜਦੇ ਨੇ, ਇੱਥੇ ਘਰ ਬਣਾ ਲਿਆ, ਉਹਨੂੰ ਆਹ ਲੈ ਤਾ, ਉਹਨੂੰ ਆਹ ਲੈ ਤਾ, ਜਦੋਂ ਇੱਥੇ ਆਉਂਦੇ ਨੇ ਵਿਚਾਰੇ 2 ਸਾਲ, 4 ਸਾਲ, 5 ਸਾਲ ਬਾਅਦ, 10-10 ਸਾਲ ਬਾਅਦ ਵੀ ਕਈ ਆਉਂਦੇ ਨੇ, ਅਤੇ ਆ ਕੇ ਤਾਂ ਇੱਥੇ ਫਿਰ ਉਹਨਾਂ ਨੂੰ ਵਾਪਸ। ਇੱਕ ਗੱਲ ਕਨਫਰਮ ਆ ਨਾਦਰੀ ਨੇ, ਮੈਂ ਤੁਹਾਨੂੰ ਦੱਸਦਿਆਂ ਕਿ ਉਹ ਅੱਧੇ ਜ਼ਿੰਦਾ ਹੁੰਦੇ ਨੇ ਮੇਰੇ ਹਿਸਾਬ ਨਾਲ, ਉਹਨਾਂ ਦੇ ਅੰਦਰ ਇਹ ਚੀਜ਼ਾਂ ਦਾ, ਆਪਣੇ ਵਤਨ ਦਾ, ਆਪਣੇ ਮਾਹੌਲ ਦਾ, ਆਪਣੇ ਕਲਚਰ ਦਾ ਦੂਰ ਹੁੰਦਾ, ਆਪਣੇ ਕਲਚਰ ਤੋਂ ਦੂਰ ਹੁੰਦਾ ਜਿਹੜਾ ਦੁੱਖ ਆ ਨਾ, ਉਹ ਤੁਸੀਂ ਇਹ ਨਹੀਂ ਸੋਚ ਸਕਦੇ ਕਿ ਵੀ ਉਹਨਾਂ ਦੇ ਅੰਦਰ ਕਿਸੇ ਟਾਈਮ ਵੀ ਉਹ ਮਿਸ ਹੁੰਦਾ ਹੋਏਗਾ। ਨਾਦਰੀ ਓਏ ਓਏ ਹੋਏ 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 ਉਸਤਾਦ ਜੀ, ਕੀ ਮਜ਼ੇ ਆ ਰਹੇ ਨੇ ਕਸਮੇ, ਵਾਹ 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 ਵਾਹ, ਸੁਭਾਨ ਅੱਲਾ। ਮੈਂ ਕਿਹਾ ਤੇਰਾ ਵਿੱਚ ਵੀ ਤੁਹਾਨੂੰ ਜਾ ਕੇ ਥੋੜ੍ਹਾ ਦਿਖਾਵਾਂ ਨਾ, ਦੇਖੋ ਤੇਰਾ ਹੈ ਨਾ ਮਾਹੌਲ ਕੈਸਾ, ਵਾਹ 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 ਨਾਦਰੀਨ, ਮਜ਼ਾ ਆ ਗਿਆ ਕਸਮੇ। ਓਏ ਹੋਏ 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 ਸਾਹ ਜੀ, ਇੱਥੇ ਸੱਪ ਸੁੱਪ ਤਾਂ ਨਹੀਂ ਹੁੰਦੇ? ਅੱਜ ਕੱਲ੍ਹ ਨਹੀਂ ਹੁੰਦੇ, ਇਹਦਾ ਮਤਲਬ ਹੁੰਦੇ ਆ। ਹਾਂ ਓਏ ਹੋਏ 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 ਹੋਏ, ਤੁਸੀਂ ਕਿਤੇ ਇਹ ਨਾ ਸਮਝਣਾ ਕਿ ਪਤਾ ਨਹੀਂ ਮੈਂ ਕਿਸੇ ਕੰਮ ਆਇਆ ਇੱਥੇ, ਉਹ ਵਾਸ਼ਰੂਮ ਹੈ ਅੰਦਰ, ਮੈਂ ਵੈਸੇ ਹੀ ਆਇਆ ਜ਼ਰਾ ਇੰਜੋਏ ਕਰ ਯਾਰ। ਆ ਨਾ ਡੌਗੀ ਜਿਹਾ ਇੱਧਰ ਆ ਗਿਆ ਭਾਜੀ, ਹੈਂ ਇਹ ਤੁਹਾਡੇ ਵਰਗੇ ਬਾਅਦ 'ਚ ਪਤਾ ਕੀ ਕਹਿੰਦੇ ਹੁੰਦੇ ਆ ਯਾਰ, ਇਹ ਤਾਂ ਕੁਛ ਵੀ ਨਹੀਂ ਸੀ ਕਹਿੰਦਾ ਹੁੰਦਾ। ਓ ਹੋ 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 ਹੋ, ਕੁਛ ਨਹੀਂ ਕਹਿੰਦਾ ਤੇ ਫਿਰ ਰੱਖਿਆ ਕਿਉਂ ਆ? ਵੈਸੇ ਸ਼ਿਕਾਰ ਵਾਸਤੇ ਰੱਖ, ਸ਼ਿਕਾਰ ਕਰਦਾ ਵਾ, ਬੰਦਿਆਂ ਨੂੰ ਕੁਛ ਨਹੀਂ ਕਹਿੰਦਾ। ਸ਼ਿਕਾਰ ਇੱਥੇ ਕੀ ਮਤਲਬ, ਕੀ ਹੁੰਦਾ ਇੱਥੇ, ਕਿਹੜੀ ਚੀਜ਼ ਹੁੰਦੀ ਜਿਹਦਾ ਸ਼ਿਕਾਰ ਕਰਦਾ? ਇੱਥੇ ਗਿੱਦੜ ਹੁੰਦਾ, ਸੇਹ ਹੁੰਦੀ ਆ, ਕੰਡਿਆਂ ਵਾਲੀ ਸੇਹ। ਹਾਂਜੀ, ਇਹ ਗਿੱਦੜ ਇੱਥੇ ਆਉਂਦੇ ਹੀ ਕਿੱਧਰੋਂ ਨੇ, ਮਤਲਬ ਇੱਥੇ ਕਿਤੇ ਜੰਮ ਪਲਦੇ ਨੇ? ਹਾਂਜੀ, ਟਿਕਾਣੇ ਕਿੱਧਰ ਲੁਕੇ ਹੁੰਦੇ ਨੇ? ਹਾਂਜੀ, ਸੁਬਹ ਲੁੱਕ ਗਿਆ, ਰਾਤ ਨੂੰ ਆਪਣਾ ਫਿਰਦੇ ਚੁਰਦੇ। ਗਿੱਦੜ ਹੁੰਦਾ ਕਿੱਦਾਂ ਦਾ, ਕੋਈ ਦੇਖਿਆ ਕਦੀ, ਫੜਿਆ ਤੁਸੀਂ? ਨਹੀਂ, ਅਸਾਂ ਫੜ ਕੇ ਉਹਨੂੰ ਕਰਨਾ ਕੀ ਆ? ਨਹੀਂ ਨਹੀਂ, ਉਹਦੀ ਸ਼ਕਲ ਸੂਰਤ ਇਹਦਾ ਕੁੱਤੇ ਵਰਗਾ ਹੁੰਦਾ? ਹਾਂ, ਕੁੱਤੇ ਵਰਗਾ ਹੁੰਦਾ ਵਾ, ਲੇਕਿਨ ਉਹ ਚੇਂਜ ਹੁੰਦਾ ਤੁਹਾਨੂੰ? ਹਾਂਜੀ, ਪਤਾ ਲੱਗਦਾ ਗਿੱਦੜ। ਹਾਂਜੀ, ਉਹਦਾ ਰੰਗ ਹੁੰਦਾ ਸਾਵਾ ਜਿਹਾ ਮਾੜਾ ਜਿਹਾ। ਉਹ ਨੁਕਸਾਨ ਕੀ ਪਹੁੰਚਾਉਂਦਾ ਫਸਲਾਂ ਨੂੰ? ਨੁਕਸਾਨ, ਹੁਣ ਆਪਾਂ ਪੀਤਾ ਸ਼ਪੀਤਾ ਸਾ ਲਾਇਆ, ਹਾਂ ਉਹਨੂੰ ਮਸਲਾਂ ਡਿੱਗਾ ਹੋਵੇ ਤਾਂ ਥੱਲੇ ਖਾ ਖੁ ਜਾਂਦੇ ਆ, ਸੇਹ ਪੈਂਦੀ ਆ। ਸੇਹ ਕੀ ਕਰਦੀ? ਸੇਹ ਵੀ ਉਹਨੂੰ ਖਾਂਦੀ? ਹਾਂਜੀ, ਅਤੇ ਉਹਦੇ ਲਈ ਫਿਰ ਤੁਸੀਂ ਕੀ ਕਰਦੇ ਹੋ? ਉਹਦੇ ਲਈ ਅਸੀਂ ਚਿਕਨੇ ਚੁੱਕਣੇ ਆ, ਲਾਮਾ ਤੋਂ ਜਾਈ ਨੂੰ ਖੱਡੇ ਕੱਢ ਜਾਂਦੀ, ਉਹ ਸੁਬਹ ਉੱਠ ਕੇ ਬੰਦ ਕਰ ਲਈ, ਰਾਤ ਨੂੰ ਫਿਰੀਦਾ ਵਾ ਉਹਨਾਂ ਦੀ ਉਹ ਦੇਖਣ ਵਾਸਤੇ ਕਿ ਕੋਈ ਨੁਕਸਾਨ ਤਾਂ ਨਹੀਂ ਕਰ ਰਹੇ। ਹਾਂਜੀ ਹਾਂਜੀ, ਅਤੇ ਇਹਨੂੰ ਜਿਹੜਾ ਇਹ ਤੁਸੀਂ ਡੌਗ ਰੱਖਿਆ, ਹਾਂਜੀ ਇਹਨੂੰ ਤੁਸੀਂ ਛੱਡ ਦਿਓ, ਇਹਨੂੰ ਪਤਾ ਲੱਗ ਜਾਂਦਾ ਕਿ ਇੱਥੇ ਕੁਛ ਹੈਗਾ? ਹਾਂ, ਇਹਨੂੰ ਪਤਾ ਲੱਗ ਜਾਂਦਾ, ਇਹ ਮਾਰ ਦਿੰਦਾ ਰੋ ਜਾਂ ਨਹੀਂ, ਇਹ ਭਜਾ ਦਿੰਦਾ ਵਾ, ਭਜਾ ਦਿੰਦਾ। ਹਾਂਜੀ, ਭਾਜੀ ਇਹ ਤੁਹਾਡਾ ਨਾਮ ਕੀ ਹੈ? ਬਾਈ ਖਾਨ ਜੀ, ਬਾਈ ਖਾਨ। ਬਾਈ ਖਾਨ? ਹਾਂਜੀ, ਬਾਈ ਮਤਲਬ, ਬਾਈ ਮਤਲਬ ਬਾਈ ਖਾਨ ਪੂਰਾ ਨਾਮ? ਹਾਂਜੀ, ਸ਼ਨਾਤਗੜ੍ਹ ਤੇ ਵੇਖ ਲਿਖਿਆ? ਹਾਂਜੀ, ਦਿਖਾਓ। ਬਾਈ ਖਾਨ ਕੀ ਨਾਮ ਹੋਇਆ ਯਾਰ, ਇਹ ਮੈਂ ਪਹਿਲੀ ਵਾਰੀ ਸੁਣਿਆ ਨਾ। ਚਲੋ ਸੁਣ ਤਾਂ ਲਿਆ ਨਾ, ਬਾਈ ਖਾਨ। ਓਏ ਵਾਕਈ ਤੁਹਾਡਾ ਨਾਮ ਬਾਈ ਖਾਨ? ਹਾਂਜੀ, ਯਾਨੀ ਭਰਾ ਖਾਨ? ਹਾਂਜੀ, ਇਹ ਕਿਹੜਾ ਨਾਮ ਆ? ਇਹ ਇਹ ਤਾਂ ਮੈਂ ਸੁਣਿਆ ਨਹੀਂ ਕਦੀ। ਬਾਈ ਤੇ ਵੈਸੇ ਭਰਾ ਨੂੰ ਕਹਿੰਦੇ ਆ? ਨਹੀਂ, ਬਾਈ ਖਾਨ ਨਾਮ ਆ। ਬਾਈ ਖਾਨ? ਹਾਂਜੀ, ਤੁਹਾਡਾ ਪਦੇਸ਼ੀ ਨਾਮ ਇਹ ਆ? ਹਾਂਜੀ। ਅੱਛਾ, ਇਹ ਭਾਜੀ ਕਾਹਦੀ ਹੈ ਇਹ ਜਿਹੜੀ ਫਸਲ ਜੀ? ਇਹ ਜੀ ਲਸਣ ਆ, ਲਸਣ। ਇਹ ਲਸਣ ਆ? ਹਾਂਜੀ। ਨਹੀਂ, ਇਹਦੇ ਵਿੱਚ ਜਿਹੜੇ ਸਪੀਡ ਬ੍ਰੇਕਰ ਜੇ ਬਣਾਏ ਆ ਔਰ ਸਾਈਡਾਂ ਤੇ ਪਾਣੀ ਆ, ਇਹਦਾ ਤਰੀਕਾ ਹੀ ਹੁੰਦਾ? ਹਾਂਜੀ, ਇਹ ਵੈਸੇ ਜਿੱਦਾਂ ਆਮ ਜ਼ਮੀਨ 'ਚ ਕਰਦੀ ਤਾਂ ਉਂਝ ਨਹੀਂ ਹੁੰਦਾ ਲਸਣ? ਨਹੀਂ ਹੁੰਦਾ, ਇਹਦਾ ਇਹ ਤਰੀਕਾ ਵਾ। ਹਾਂਜੀ, ਇਹਨੂੰ ਦਵਾਈਆਂ ਪਈ ਦੀਆਂ, ਸਪਰੇਅ ਲਾਈ ਦੀ,
ਪਰਾਲੀ ਤੇ ਫਿਰ ਉਹਦੇ ਵਿੱਚੋਂ ਪੌਦੇ ਉੱਗ ਰਹੇ, ਇਹਦੇ ਵਿੱਚ ਲਸਣ ਉੱਗੇਗਾ। ਹਾਂਜੀ। ਤੇ ਕਿੰਨੀ ਦੇਰ ਚ ਤਿਆਰ ਹੋ ਜਾਂਦਾ ਇਹ ਫਸਲ? 7-8 ਮਹੀਨਿਆਂ ਬਾਅਦ ਤਿਆਰ ਹੋ ਜਾਂਦਾ ਪੂਰਾ। ਹਾਂਜੀ। ਹੋਰ ਇੱਥੇ ਕੀ ਕੀ ਤੁਸੀਂ ਉਗਾਉਂਦੇ ਹੋ? ਤੈਨੂੰ ਤੇਰੀ ਮਾਤਾ ਪਪੀਤਾ ਦਿਖਾਵਾਂ। ਯਾਰ ਕਿੰਨਾ ਸੋਹਣਾ ਲੱਗ ਰਿਹਾ ਯਾਰ ਬਾਗ। ਓਏ ਹੋਏ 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 ਭਾਜੀ, ਬਾਈ ਜਾਨ ਜੀ, ਥੈਂਕ ਯੂ ਭਾਜੀ, ਯਕੀਨ ਕਰੋ। ਓਏ ਹੋਏ ਹੋਏ ਹੋਏ, ਇਹ ਤੇ ਹਰ ਦਰਖਤ ਤੇ ਦੋ ਦੋ ਨਹੀਂ ਹੁੰਦੇ? ਯਾਰ ਉਹਦਾ ਤਾਂ ਸਾਈਜ਼ ਚੈੱਕ ਕਰ, ਕੱਦ ਕਾਰਡ ਸਾਈਜ਼ ਬੜਾ ਨਾ ਇੱਕੋ ਜੇ ਭਾਜੀ ਰਿਹਾ। ਬਾਈ ਬਾਈ ਜਾਨ, ਬਾਈ ਜਾਨ, ਇਹ ਤੁਸੀਂ ਆਪਣੇ ਹੱਥੀ ਲਾਈ ਹੈ ਫਸਲ? ਹਾਂਜੀ। ਕਿੰਨੀ ਦੇਰ ਪਹਿਲੇ? ਇਹ ਜੀ 7 ਮਹੀਨੇ ਪੌਦਾ ਤਿਆਰ ਹੋਇਆ ਵਾ। 7 ਮਹੀਨੇ ਪਹਿਲੇ ਤੁਸੀਂ ਇਹਨੂੰ ਜ਼ਮੀਨ 'ਚ ਲਾਇਆ? ਹਾਂਜੀ। ਅਤੇ 7 ਮਹੀਨੇ ਬਾਅਦ ਇੰਨਾ ਨਾ ਹੋ ਗਿਆ? ਹਾਂਜੀ, 7 ਮਹੀਨੇ ਬਾਅਦ ਫਲ ਚੁੱਕ ਗਿਆ। ਅਸੀਂ ਆਪਣੇ ਘਰਾਂ 'ਚ ਵੀ ਲਾ ਸਕਦੇ ਇੱਦਾਂ ਹੀ? ਕਿਹ ਲਾਜ਼ਮੀ ਇਹਦੇ ਲਈ ਇਹੀ? ਨਹੀਂ ਲੱਗ ਸਕਦਾ, ਜਿੱਥੇ ਮਿੱਟੀ ਹੈਗੀ ਹੈ ਸਹੀ, ਸਹੀ ਮਿੱਟੀ ਜਿਹੜੀ, ਜਿਸ ਮਿੱਟੀ 'ਚ, ਕਈ ਮਿੱਟੀ ਐਸੀ ਹੁੰਦੀ ਹੈ ਉਹਦੇ 'ਚ ਨਹੀਂ ਹੁੰਦਾ, ਉਹਦੇ 'ਚ ਨਾਲ ਮਿਕਸ ਹੁੰਦਾ ਕਿੰਨਾ ਕੁਛ, ਉਹ ਮਿੱਟੀ ਲਾਓ ਤੁਸੀਂ ਜਿੱਥੇ ਮਰਜ਼ੀ ਲਾ ਲਓ। ਅੱਛਾ, ਇਹ ਨਾ ਖਾਣ ਪੀਣ ਲੈਦਾ, ਲੇਕਿਨ ਸਾਜੀ ਲੁੱਕ ਬੜੀ ਅੱਛੀ ਲੱਗ ਰਹੀ। ਹਾਂ, ਉਹਦਾ ਇੱਕ ਸਟਾਈਲ ਬੜਾ ਅੱਛਾ ਲੱਗ ਰਿਹਾ। ਇਹ ਭਾਜੀ ਜਦੋਂ ਤੁਸੀਂ ਇਹ ਲਾਉਂਦੇ ਹੋ, ਹਾਂਜੀ, ਇਹ ਖਰੀਦ ਕੇ ਲਿਆਉਂਦੇ ਹੋ ਉਹਦੇ ਬੀਜ? ਹਾਂਜੀ। ਜਾਂ ਇਹਦੇ ਵਿੱਚੋਂ ਹੀ ਹੁਣ ਤੁਸੀਂ ਲਾ ਲੈਣੇ ਨੇ? ਨਹੀਂ ਨਹੀਂ ਨਹੀਂ, ਖਰੀਦ ਕੇ ਲਿਆਵਾਂਗੇ ਬਾਹਰੋਂ, ਨਰਸਰੀ 'ਚੋਂ। ਨਰਸਰੀ 'ਚੋਂ? ਹਾਂਜੀ। ਯਾਨੀ ਅੱਛਾ, ਹੁਣ ਜਦੋਂ ਇਹ ਪੱਕ ਜੂ ਗਏ, ਹਾਂਜੀ, ਇਹਨੇ ਕਿੰਨੀ ਦੇਰ ਫਲ ਦੇਣਾ ਵਾ? ਇਹਨੇ 2 ਸਾਲ ਦੇਣਾ ਜੀ। ਇੱਕ ਵਾਰੀ ਫਲ ਦਿੱਤਾ, ਤੁਸੀਂ ਲਾ ਲਿਆ, ਫਿਰ ਆ ਜਾਏਗਾ ਇੱਥੇ? ਇਹ 24 ਘੰਟੇ ਹੀ ਰਹਿਣਾ ਫਲ ਉੱਤੇ। ਨਹੀਂ ਨਹੀਂ, ਹਮੇਸ਼ ਹੀ। ਇੱਕ ਮਿਸਾਲ ਹੁਣ ਫਲ ਉਹ ਲੱਗਾ ਵਾ, ਹਾਂਜੀ, ਇਹ ਜਦੋਂ ਪੱਕ ਗਿਆ ਤੁਸੀਂ ਲਾ ਲਿਆ? ਲਾ ਲਿਆ। ਦੁਬਾਰਾ ਫਿਰ ਆ ਜਾਏਗਾ? ਦੁਬਾਰਾ ਫਿਰ ਉਹ ਜਿੱਦਾਂ ਇਸੇ ਦਰਖਤ ਤੇ? ਹਾਂਜੀ, ਜਿੱਦਾਂ ਜਿੱਦਾਂ ਇੱਥੋਂ ਪੱਕਿਆ ਜਾਣਾ, ਉਦੋਂ ਉਦੋਂ ਲਾਈ ਜਾਣਾ, ਉੱਤੋਂ ਉੱਤੋਂ ਪੱਕਿਆ ਜਾਣਾ। ਨਹੀਂ, ਜਿੱਥੋਂ ਇੱਕ ਵਾਰੀ ਲੱਥ ਗਿਆ ਉਹ ਉੱਥੋਂ ਮੁੜ ਕੇ ਨਹੀਂ ਆਉਣਾ, ਉੱਥੋਂ ਨਹੀਂ ਆਉਣਾ। ਇੱਕ ਦਰਖਤ, ਇਹ ਜਿਹੜਾ ਇੱਕ ਦਰਖਤ ਹੈ, ਕਿੰਨੇ ਕਿਲੋ ਦੇ ਦਿੰਦਾ ਹੈ ਇਹ ਫਲ? ਹੁਣ ਇਹਦਾ ਜੀ ਐਸਟੀਮੇਟ ਤਾਂ ਕੋਈ ਲਾਇਆ ਫਿਲਹਾਲ, ਨਾਓ ਨਾਲ ਲਾਈ ਜਾਂਦੇ ਆ। ਅੱਛਾ, ਯਾਨੀ ਕਿ ਇਹ ਜਿਹੜਾ ਲਾਇਕ ਨਾਦਰੀ ਨੂੰ ਰਿਹਾਓ, ਮੈਂ ਤੁਹਾਨੂੰ ਦਿਖਾਵਾਂ ਭਾਜੀ, ਰਿਹਾਓ ਭਾਈ ਜਾਨ, ਲਾਇਕ ਇਹ ਦੇਖੋ, ਇਹ ਇੱਕ ਫਲ ਲੱਗਾ ਆ ਜੀ, ਉੱਤਰ ਗਿਆ ਨਾ ਆ। ਹਾਂ ਠੀਕ ਹੈ, ਉੱਤਰ ਗਿਆ, ਮੁੜ ਕੇ ਨਹੀਂ ਆਉਣਾ ਇੱਥੇ, ਦੁਬਾਰਾ ਨਹੀਂ ਆਉਣਾ, ਨਹੀਂ ਆਉਣਾ। ਇਹ ਸਾਰੇ ਵੱਡੇ ਹੋਣਗੇ, ਇਹ ਵੀ ਫੁੱਟ ਰਹੇ ਨੇ, ਤਾਂ ਉਹਦਾ ਮੈਂ ਤੁਰਿਆ ਜਾਣਾ। ਅੱਛਾ, ਉੱਪਰ ਜਾਈ ਜਾਏਗਾ? ਹਾਂ। ਅੱਛਾ, ਪੱਕਾ ਜਾਏਗਾ। ਤੇ ਤੁਸੀਂ ਇਹ ਲਾਈ ਜਾਓਗੇ? ਹਾਂ। ਤੇ ਜਦੋਂ ਇਹ ਸਾਰੇ ਤੁਸੀਂ ਲਾ ਲਏ, ਫਿਰ ਇਹਨੂੰ ਤੁਸੀਂ ਪੁੱਟ ਦੋਗੇ? ਹਾਂ, ਫਿਰ ਪੁੱਟਿਆ ਜਾਣਾ ਜੀ। ਯਾਰ ਤੁਸੀਂ ਕੁਦਰਤ ਚੈੱਕ ਕਰੋ, ਹੈਰਾਨ ਆ ਮੈਂ ਉਹਨਾਂ ਲੋਕਾਂ ਦਾ ਜਿਹੜੇ ਕਹਿੰਦੇ ਜੀ ਇਹ ਐਵੇਂ ਇੱਕ ਹਾਦਸਾਤੀ ਤੌਰ 'ਤੇ ਦੁਨੀਆ ਬਣ ਗਈ, ਇੰਜੋਏ ਸੀ ਇੰਜੋਏ। ਹਰ ਚੀਜ਼ ਦੀ ਤੁਸੀਂ ਡੈਪਥ 'ਚ ਜਾਓ ਸਰ, ਤੁਹਾਨੂੰ ਲੱਗੇਗਾ ਕਿ ਕੋਈ ਇਹਦੇ ਪਿੱਛੇ ਕ੍ਰੀਏਟਰ ਹੈ। ਸੁਭਾਨ, ਕੋਈ ਕ੍ਰੀਏਟਰ ਹੈ? ਇੰਨੇ ਵੱਡੇ ਹਾਦਸੇ ਨਹੀਂ ਹੁੰਦੇ, ਹਰ ਗੱਲ ਹੀ ਹਾਦਸਾਤੀ ਤੌਰ 'ਤੇ ਪਾਈ। ਬੜੇ ਸਾਰੇ ਲੋਕ ਨੇ ਸਾਡੇ ਵੀ ਮਿਲਣ ਗਿਲਣ ਵਾਲੇ। ਆ ਜੀ ਚੈੱਕ ਕਰੋ ਨਾ। ਹਾਂਜੀ ਭਾਈ, ਜਿਹੜਾ ਦੁੱਧ ਹੈ ਨਾ ਇਹਦਾ, ਕਿਹੜਾ? ਇਹ ਬੜਾ ਕੀਮਤੀ ਹੈ। ਉਹ ਫਰੀਦ ਖਾਨ ਚੈੱਕ ਕਰੀ, ਦੁਬਾਰਾ ਕੱਢਣਾ ਭਾਜੀ ਕਿੱਦਾਂ? ਓ ਮਾਈ ਗੋਡ, ਇਹ ਦੁੱਧ ਆ? ਹਾਂਜੀ। ਇਹ ਕੀਮਤੀ ਮਤਲਬ ਕੀ ਇਹਦੇ 'ਚ? ਇਹ ਹਰ ਗੱਲੋਂ ਚੰਗਾ, ਇਹ ਕਿਤੇ ਕੰਮ ਆਉਂਦਾ? ਸ਼ੂਗਰ ਵਾਸਤੇ, ਮੇਰੇ ਵਾਸਤੇ। ਤੇ ਇਹ ਇਹ ਕੀ ਕਰਦੇ ਹੋ ਤੁਸੀਂ? ਮੁਰਗੇ ਦੇ ਵਿੱਚ ਨਹੀਂ ਹੁੰਦਾ ਪਪੀਤਾ? ਫਰੀਦ ਖਾਨ ਕੀ ਨਿਜ਼ਾਮ ਆ ਯਾਰ, ਸੁਭਾਨ ਅੱਲਾ। ਸਾਜੀ ਇਹ ਪੌਦਾ ਲੱਗਦਾ ਜਿਵੇਂ ਕੋਈ ਬਾਹਰ ਦਾ ਪੌਦਾ ਵਾ, ਹੈ ਨਾ? ਬਹੁਤ ਕੁਛ ਆ ਕੁਦਰਤ 'ਚ, ਬਹੁਤ ਕੁਛ ਆ ਫਰੀਦ, ਲੇਕਿਨ ਮੈਨੂੰ ਨਹੀਂ ਸੀ ਲੱਗਦਾ ਕਿ ਅਸੀਂ ਜਦੋਂ ਜਾਵਾਂਗੇ ਸਾਨੂੰ ਇਹ ਖੂਬਸੂਰਤੀ।
बाकी फसलां लगियां ने कमा ओ भी लसन भी इहदी लुक ही अपनी है इहदे पौधे दी लुक ही अपनी है और सारे इको जे और थले आ देख आ दे हाँ जी नादरीन यार तुसी शो वेखो ना वेखो पसंद करो ना करो मजा आ गया कसम है सुभान अल्लाह ध्यान ना सिर च ना मरवाली उठन लगे आ पपीता कसमे नहीं नादरीन वाह आज चली मेरा जान दिल नहीं कर रहा लेकिन आज 3000 दे 3000 ਦੇ ਦੇ ਤੇ ਮੈਂ ਆ ਜਾਵਾਂਗਾ ਸ਼ਾਮ ਨੂੰ ਮੈਂ ਉਹਨੂੰ ਕਹ 27 ਦੀ ਚਿਕੜੀ ਪਾ ਦੇ 27 ਦੀ ਚਿਕੜੀ ਪਾ ਦੇ ਓਏ ਉਹਨੂੰ ਕਿਹਾ ਉਹ 3000 ਕੰਡਾ ਉਹਨੂੰ ਮੈਂ ਦੇ ਦਿੰਦਾ ਉਹਨੂੰ ਕਹ ਤੈਨੂੰ ਪੈਸੇ ਓਕੇ ਕਰਾ ਦਿੰਦੇ 27 ਦੀ ਚਿਕੜੀ ਪਾ ਉਹਨੂੰ ਕਹ ਮੈਂ ਉਹਨੂੰ ਆ 3 ਦੀ ਆ 27 ਭਾਜੀ ਛਤਰੀ ਮੈਂ ਫੜ ਲੈਣਾ ਤੁਹਾਡੀ ਚਲੋ ਚਲੋ ਸਾਹ ਉੱਠ ਬੈ ਚਲੋ ਆਓ ਜੀ ਨਾਦਰੀਨ ਨਹੀਂ ਸੇਰੀ ਨਾਦਰੀਨ ਇਹ ਸਾਡੇ ਨਾਲ ਹੀ ਆ देखिये मैं बहुत आराम से बहुत प्यार से आपसे बात की स्टार्ट पे मैं कही जा रहा बेटा बैठो आता हूँ यार मैं क्या खबर की गल चौके रोड़ा नहीं मारता कहता भी किसी धी पोता यार फिर आ गया यार साजी हम की चाहते हो हाथ चुमन नू लोकी तरसे पे मैं आप नहीं टक्करदा किसी नू जहर मोरा होया जिहड़े भाई खान नहीं भाई नहीं भाई ओ नाम ही भाई नहीं भाई ओ नाम ही भाई आ भाजी का शनाती कार्ड दिखाना बैठो बह जो आलो जी फ्री सी आलो पाए आलो वेखो कि मुन्ना लिखा होना अगे भाई खान मुन्ना भाई खान यार उस्ताजी भाभी जी की कहते मेरे भाई ने गल सही है के तेरी जो घर दी हुई भैन साडी ते ओ तेनू की कहूगी बच्चे भाई हुंदा ना है पहले लफ्ज़ तो भाई हुंदा ना भाई खान जरूरत महसूस हुई है मेरा विआह ब्लॉक होया पिया यार माड़ा काम है यार असल दे विच बंबई चो आए ना इजाज रियाज फयाज
मोहम्मद अकबर शहबाज अकबर मोहम्मद अकबर अब्बास अकबर अब्बास नाम ही अच्छा तेन के नाम उस्ताद जी सही लगता ठीक है जेड़ा तुसी कह दें दो ठीक है बड़े लोग बाहर भी गए ने अमरीका आस्ट्रेलिया कैनेडा यूके बाहर गए ने साडे इदां दी जगह दे लोग बहुत बाहर गए ने बाहर जाके बड़ा याद करदे ने अपने इत्थे पिंडां नूं अपणियां इस फसलां नूं इस माहौल नूं इस सुबह शाम दोपहर रात नूं बड़ा याद तुसीं क्यों नहीं बात आड़ा नहीं दिल कीता कदी बाहर गए नहीं बाहर भी जाके की करना वा जदों पिछु की सद्दे हो गए को वादा घाटा हो जाना बाहर फिर पड़िया नहीं जाना निकलो इथो वादे घाटे दिल करे बाज कर गया वादा घाटा हो जाए गए बाहर बाहर निकलो पिंडो कोई नी है फेवरेट कराए भाई नहीं नहीं ऐ पता की गल ए देखो ना हुण कदी अगे ए गल नहीं होई के अपना भाई जदों तेरी शादी होएगी भरजाई तानू की कहेगी पहला वज़ दा भाई हुंदा भाभी बाजी आपके मिया क्या नाम है तो निक नेम तो नहीं ना दसना उन्हें कई जगह ते नाम सही दसना भाई औरत दा नाले आईडी कार्ड ते भी लगदा ना उन्हें वेखना समीना भाई नाजिया नाम आ कोई नाम आ होर नाजिया मजीद ठीक है ना फलाना आने एक मिसाल आ ना कोई होया इरम इरम ना होया इरम भाई फिर उन्होंने कहना लो जी उन्होंने मां ने कहना लोगों के मेरे भाई दे विचों मेरे तीन बच्चे मेरे भाई दे तीन बेटे निकाह खाले पुछना भाभी साडे नूं तैनूं भाई जान दा रिश्ता मंजूर प्रॉब्लम होनी सी यार देखो ना भाई खान स्कूले उस्ताद जी मास्टर ने क्या कहना बच्चों अपने भाई नूं लेके आउणा तुसीं पापा दा पता ही नहीं सी होणा भी पापा मास्टर भी तां कहंदा भाई उठ के खलो भाई कान पाड़ ला नहीं यार साडे बड़ा प्यार वाले जी ने सानूं सारा फराया तराया साडी खिदमत साडा जो असीं पुछिया और जिहड़े इजाज़ खान साहब ने जिन्हां दा डेरा उन्हां दा भी बहुत शुक्रिया इन्नी मुहब्बत उन्होंने की असीं सिर्फ मजाक कर रहे सां और उन्हां नाल गल होई सी तेरी गल होई सी उन्हां दे नाल नहीं नहीं मेरी उधर उधर विरक विरक साकम विरक ना अच्छा अच्छा अच्छा
ਯੈਸ ਨੂੰ ਕਰਕੇ ਪੁਰ ਕਰਾਈਦਾ ਹੁੰਦਾ ਵਾ ਉਹ ਇੰਜ ਇੰਜ ਮਾਂ ਮੈਂ ਸਿੰਪਲ ਗੱਲ ਕਰਦਾ ਤੇ ਅੱਗੋ ਤਿੰਨ ਚਾਰ ਸਟਾਈਲ ਮੈਨੂੰ ਆਪਣੇ ਉਹਦੇ ਦੱਸ ਦਿੰਦਾ ਤੂੰ ਐ ਨਾ ਕਹਿ ਵੀ ਬਾਈ ਜੀ ਥੈਂਕ ਯੂ ਕੋਈ ਗੱਲ ਬੁਰੀ ਲੱਗੀ ਹੋਵੇ ਮਾਦਰਤ ਅਸੀਂ ਵੈਸੇ ਤੁਹਾਡਾ ਪਿਆਰ ਮੁਹੱਬਤ ਨਾਲ ਸ਼ੁਗਰ ਮੇਲਾ ਕਰ ਰਹੇ ਸਾਂ ਠੀਕ ਆ ਜੀ ਬੜਾ ਅੱਛਾ ਲੱਗਾ ਤੁਹਾਡੇ ਕੋਲ ਆ ਕੇ ਸਾਡਾ ਇਹ ਪ੍ਰੋਗਰਾਮ ਜਿਹੜੇ ਬਾਹਰ ਸਾਡੇ ਓਵਰਸੀਜ਼ ਨੇ ਨਾ ਦੂਜਿਆਂ ਮੁਲਕਾਂ 'ਚ ਉਹ ਬਹੁਤ ਵੇਖਦੇ ਨੇ ਤੇ ਫਿਰ ਉਹਨਾਂ ਨੂੰ ਯਾਦ ਆਉਂਦਾ ਕਿ ਯਾਰ ਸਾਡਾ ਇਹ ਨਿਜ਼ਾਮ ਹੁੰਦਾ ਸੀ ਅਸੀਂ ਇੱਥੋਂ ਗਏ ਹਾਂ ਅਸੀਂ ਇੱਥੇ ਖੇਡਦੇ ਗਏ ਹਾਂ ਹੈਨਾ ਤੇ ਇਸ ਤੋਂ ਅਸੀਂ ਇਹਨਾਂ ਨੂੰ ਕਿਹਾ ਕਿ ਉਹਨਾਂ ਦੀ ਫਰਮਾਇਸ਼ ਤੇ ਕਿ ਯਾਰ ਬਾਹਰ ਜਾ ਕੇ ਸ਼ੋਅ ਕਰਿਆ ਕਰੋ ਜ਼ਰਾ ਸਾਨੂੰ ਵਿਖਾਓ ਸਾਡਾ ਇਲਾਕੇ ਸਾਨੂੰ ਯਾਦ ਆ ਜਾਂਦੇ ਨੇ ਕੋਈ ਮਸਲਾ ਨਹੀਂ ਤਾਂ ਅੱਛਾ ਅਸੀਂ ਇਸ ਟਾਈਮ ਆ ਜਾਓ ਜੀ ਅਸੀਂ ਸਾਜੀ ਅਸੀਂ ਕੋਲ ਰਹਿੰਦੇ ਸ਼ਹਿਰ ਸਾਡਾ ਕੋਲ ਹੈ ਪਿੰਡ ਦੇ ਅਸੀਂ ਇਹਨਾਂ ਪਿੰਡਾਂ ਦੇ ਕੋਲ ਜਿਹੜੇ ਦੂਰ ਨੇ ਉਹਨਾਂ ਦੀ ਕੀ ਖਿੱਚ ਹੋਏਗੀ ਉਹਨਾਂ ਨੂੰ ਕੀ ਤੜਪ ਹੋਏਗੀ ਯਾਰ ਤੁਹਾਡਾ ਨਹੀਂ ਦਿਲ ਕਰਦਾ ਵੀ ਸ਼ਹਿਰ ਜਾ ਕੇ ਕੋਈ ਘਰ ਲਈਏ ਸ਼ਹਿਰ ਕੋਠੀ ਪਾ ਲਈਏ ਸ਼ਹਿਰ ਰਹੀਏ ਨਹੀਂ ਯਾਰ ਇੱਥੇ ਸਕੂਨ ਨਹੀਂ ਬੜਾ ਦਿਲ ਕਰਦਾ ਸ਼ਹਿਰ ਵੀ ਜਗ੍ਹਾ ਹੈਗੀ ਲੇਕਿਨ ਤੁਹਾਨੂੰ ਜ਼ਿਆਦਾ ਕਿੱਥੇ ਸਕੂਨ ਖੁੱਲੇ ਡੁੱਲੇ ਕਿੱਥੇ ਫਿਰ ਯਾਰ ਜਿੱਥੇ ਤੁਸੀਂ ਇੱਥੇ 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 ਵੀ ਤੇ ਤੁਸੀਂ ਦਿਨੇ ਇੱਥੇ ਹੀ ਹੁੰਦੇ ਹੋ ਹਾਂ ਦਿਨੇ ਫਸਲਾਂ ਫੁਸਲਾਂ ਦੇਖੀਆਂ ਹਾਂਜੀ ਵਾਦਾ ਘਾਟਾ ਸਾਰਾ ਸ਼ਾਮ ਨੂੰ ਘਰ ਚਲੇ ਗਏ ਸ਼ਾਮ ਨੂੰ ਘਰ ਚਲੇ ਜੀ ਓਕੇ ਓਕੇ ਉਸਤਾਦ ਜੀ ਇਹਨਾਂ ਨੇ ਨਾ ਢਾਈ ਢਾਈ ਮਰਲੇ ਹਰ ਜਗ੍ਹਾ ਲੈ ਕੇ ਛੱਡੀ ਲੋਕਾਂ ਨੇ ਰਫੜ ਪਾਉਣ ਵਾਸਤੇ ਬਸ ਸਾਡੀ ਜਗ੍ਹਾ ਮਾਰੀ ਠਾਹ ਬੰਦਾ ਮਾਰਦਾ ਇਹ ਹਿਸਾਬ ਇਹਨਾਂ ਦਾ ਇੱਕ ਬੰਦੇ ਨੂੰ ਭਾਈ ਕੁੱਟਣ ਦੇ ਸੀ ਭਾਈ ਉਹ ਮੁੰਡਾ ਕਹਿੰਦਾ ਭਾਈ ਇਹਨਾਂ ਨੇ ਵੀ ਨਾਲ ਮਾਰ ਖਾ ਲਈ ਯਾਰ ਜਦੋਂ ਗੱਲ ਸਮਝ ਆਉਂਦੀ ਹੈ ਨਾ ਗੱਲ ਹੋ ਰਹੀ ਸੀ ਮੇਰੇ ਬਾਅਦ ਵਿੱਚ ਆਪਣਾ ਹਿੱਸਾ ਪਾਉਣ ਦੀ ਕੋਸ਼ਿਸ਼ ਕਰਦਾ ਹੈ ਇੱਕ ਹੋਰ ਇਹਨੂੰ ਗੱਲ ਬੜੀ ਅੱਛੀ ਯਾਦ ਆ ਲੇਕਿਨ ਉਹਨੇ ਕੱਲ ਨੂੰ ਕਰਨੀ ਖਾਣਾ ਛਾਣਾ ਯੇ ਵੋ ਸਾਰਾ ਆਪਣਾ ਘਰ ਦਾ ਹੀ ਖਾਲਸ ਤਾਜ਼ੀ ਆਬੋ ਹਵਾ ਇਸੇ ਤੋਂ ਮੈਂ ਗੁਲਾਬੀ ਗੁਲਾਬੀ ਰਹਿਣਾ ਵਾ ਮੈਂ ਜ਼ਿਆਦਾ ਪਿੰਡ ਚ ਰਹਿਣਾ ਵਾ ਸੁਬਹਾ ਪਹਿਲੇ ਟਾਈਮ ਉੱਠ ਕੇ ਆਬੋ ਹਵਾ ਅੱਛੀ ਸ਼ਾਮ ਨੂੰ ਆਬੋ ਹਵਾ ਸ਼ਾਮ ਨੂੰ ਸਕੂਨ ਮਾਈਕ ਲੱਗਾ ਹਾਂਜੀ ਫਿਲਟਰ ਯਾਦ ਕਰੋ ਜਿਹਦੇ ਚ ਏਦਾਂ ਬੈਠੇ ਬੈਠੇ ਨਾ ਬੰਦਾ ਗੈਪ ਹੋ ਜੇ ਕੋਈ ਵੀ ਜਿਹੜਾ ਸਹੀ ਨਾ ਬੋਲਣ ਮਗਾ ਮੈਂ ਇਹਨੂੰ ਡਿਲੀਟ ਕਰਦੇ ਵਿੱਚੋਂ ਚੱਲਦੀ ਚੋ ਤੁਸੀਂ ਕਦੇ ਨੀ ਰਹਿ ਨਹੀਂ ਮੈਂ ਜੇ ਬਹੁਤਾ ਅੱਕ ਗਿਆ ਮੈਂ ਆਪਣੇ ਆਪ ਨੂੰ ਕਰ ਲੈਣਾ ਕਸਮ ਨੂੰ ਖਾਓ ਤੁਸੀਂ ਪਿੱਛੇ ਬੈਠੇ ਆਜੋ ਫਿਲਟਰ ਨੂੰ ਪੜਾਈ ਹੁੰਦੀ ਹੈ 10,000 ਦੋ ਸ਼ਬਦ ਦਾ 10 ਪਰੇ ਅੱਗੇ ਮੈਂ ਅਸੀਂ ਹਾਜ਼ਰ ਕੀਤਾ ਅੱਛਾ ਤੂੰ ਨਾ ਮੈਨੂੰ ਇੱਥੇ ਕਿਸ ਮਕਸਦ ਲਈ ਬਿਠਾਇਆ ਸੀ ਯਾਰ ਉਹ ਸੌਰੀ ਸਰ ਮੇਰੇ ਜ਼ੇਹਨ ਚੋਂ ਨਿਕਲ ਗਿਆ ਬੜਾ ਅਦਬ ਕਰ ਰਿਹਾ ਸੀ ਕਹਿੰਦਾ ਸਾਜੀ ਨਹੀਂ ਨਹੀਂ ਤੇ ਬੇਇੱਜ਼ਤੀ ਹੁੰਦੀ ਹੈ ਠੀਕ ਆ ਇਮਲੀ ਨੂੰ ਮੇਨ ਤੇ ਕੀਤਾ ਤੇ ਵਾਮ ਸਮਝੇ ਟੀ ਟਾਈਮ ਬੰਗਲਾਦੇਸ਼ ਹੋ ਰਿਹਾ ਅੱਛਾ ਇੱਡੀ ਸੋਹਣੀ ਜੈਕਟ ਪਾ ਕੇ ਇੱਡੀ ਫਿੱਕੀ ਗੱਲ ਨਹੀਂ ਜੈਕਟ ਦਾ ਕੋਈ ਭਰਮ ਰੱਖ ਲਾ ਮਰੇ ਛਿੱਕੂ ਚੜਾਇਆ ਹੋਵੇ ਕੋਈ ਅਗਰ ਤੇਰੇ ਸਿਰ ਨੂੰ ਪ੍ਰੋਬਲਮ ਆ ਤੇ ਉਹਦਾ ਮੂੰਹ ਚੈੱਕ ਕਰ ਉਹਨੇ ਦੇਖਿਆ ਕਦੀ ਕੋਈ ਨੈਪੀ ਬੰਨੀ ਹੋਵੇ ਕੋਈ ਪੈਂਪਰ ਬੰਨਿਆ ਹੋਵੇ ਉਸਤਾਦ ਜੀ ਉਹਨਾਂ ਦਾ ਸਿਰ ਰਿਹਾ ਡੀਂਗੀ ਲੜਨ ਆਇਆ ਤੇ ਸੌ ਦੀ ਸਲਾਮੀ ਕਰ ਗਿਆ ਇਹ ਆਪਣੀ ਵਾਲਦਾ ਨੂੰ ਕਹਿੰਦਾ ਅੰਮੀ ਜੀ ਮੱਛਰ ਲੜਨ ਦੇ ਕਹਿੰਦੀ ਪੁੱਤ ਤੂੰ ਉਹਨਾਂ ਦੀ ਲੜਾਈ ਚ ਨਾ ਜਾ ਇਮਲੀ ਨੂੰ ਤੇ ਚੋਰ ਨੀ ਪੈਂਦੇ ਕਹਿੰਦੇ ਪਹਿਲੇ ਦਿਲ 200 ਹਜ਼ਾਰ ਇਮਲੀ ਨੇ ਭਾਈ 5 ਮਿੰਟ ਮਾਸਕ ਪਾਇਆ ਤੇ ਉਹਦੇ ਕੱਲੇ ਧਾਗੇ ਹੀ ਰਹਿ ਗਏ ਉਹ ਬਾਕੀ ਜਾਣ ਕੇ ਥੱਲੇ ਡਿੱਗ ਗਿਆ ਵਰਕੇ ਉਹ ਇਮਲੀ ਤੇ ਮਹੱਲੇ ਚ ਨਿਕਲਿਆ ਤੇ ਵਾਮ ਸਮਝੀ ਕ੍ਰਿਸ਼ ਮੂਵੀ ਦਾ ਕਾਲ ਵਾਲਾ ਰੋਲ ਚੱਲ ਰਿਹਾ ਸਾਰਜੈਂਟ ਨੇ ਰੋਕੇ ਨੀ ਇਹਨੂੰ ਸਮਝਿਆ ਹੈਲਮਟ ਪਾਇਆ ਇਹਨੇ
ਇਮਲੀ ਡਾਕਟਰ ਕੋ ਗਿਆ, ਡਾਕਟਰ ਇੰਜ ਕਰਕੇ ਨਬਜ਼ ਪੜੀ, ਉਹਦੇ ਪੋਟੇ ਸੜ ਕੇ ਬਰਨੌਲ ਹੁੰਦਾ ਫਿਰ ਵਿਚਾਰਾ। ਇਮਲੀ ਤੇ ਭਾਈ ਮੱਛਰ ਬੈਠਾ ਤੇ ਉਹਦੇ ਕੋ ਉੱਠ ਹੀ ਨਹੀਂ ਹੋਇਆ ਸਾਹਮਣੇ ਫਰੰਟ ਤੇ ਉਹਦੇ ਭਰਾ ਨੂੰ ਕਿਸੇ ਕਹਿੰਦਾ ਦੰਦੀ ਵੜਨੀ ਤੇ ਬਾਹਰ ਮਿੱਠਾ ਕਹਿੰਦਾ ਫਿਰ 5000 ਰੁਪਏ ਲਵਾਂਗੇ। ਆਹੋ ਇਮਲੀ ਵਿਚਾਰੇ ਦੇ ਜਹਾਜ਼ ਚ ਬਿਜ਼ਨਸ ਕਲਾਸ ਲਈ ਤੇ ਫਿਰ ਕਹਿਣ ਤੂੰ ਪਾਇਲਟ ਕੋ ਬਹਿ ਜਾਓ ਟਾਪੇ ਤੇ। ਪਾਇਲਟ ਅੱਛਾ ਚੀਜ਼ ਆ, ਉਹਨੇ ਨਹੀਂ ਲੈਣਾ ਹੁੰਦਾ, ਇਨਫੈਕਸ਼ਨ ਨਹੀਂ ਆਂਦਾ, ਬੂਆ ਲੱਗ ਜਾਂਦਾ। ਅੱਛਾ ਅੱਛਾ ਖਬਰ ਭਾਈ ਨੇ ਸੋਨੇ ਦਾ ਦੰਦ ਲਵਾ ਕੇ ਇੰਨੀ ਗਰਮ ਚਾਹ ਪੀਤੀ ਉਹ ਪਿਘਲ ਕੇ ਭਾਈ ਅੰਦਰ ਪੈ ਗਿਆ, ਉੱਪਰ ਗਿਆ ਸਾਡੀ ਦੰਦੀ ਉੱਪਰ ਗਿਆ, ਇੰਨੀ ਗਰਮ ਚਾਹ ਪੀਤੀ ਉਹ ਪਿਘਲ ਕੇ ਅੰਦਰ ਚਲਾ ਗਿਆ ਨਾਲ, ਉੱਥੇ ਬਾਅਦ ਚੋਂ ਭੁੰਜਾ ਕਹਿੰਦੇ ਚਣਾ ਪਤਾ ਮੁੜ ਕੇ ਉਲਟੀ ਕਰਕੇ ਤੇ ਸੁਨਿਆਰੇ ਕੋਲ ਲੈ ਕੇ ਜਾ ਰਿਹਾ, ਕਹਿੰਦਾ ਇੱਥੋਂ ਦਾ ਦੰਦ ਕੱਢ ਦੇ ਸੁਰਲੀਆਂ ਨੇ ਵਿਆਹ ਦਿਨ ਅੱਧਾ ਗੇਟ ਸਾੜਤਾ ਲਾਟਾ ਕੱਢ ਕਰ ਮਾਰੇ। ਅੱਛਾ ਯਾਰੀ ਵੈਲਡਿੰਗ ਟਾਈਮ ਨਿਕਲਦੇ ਨਹੀਂ ਉਹ ਅੱਗ ਚ ਸੁਰਲੀਆਂ ਨਹੀਂ ਲਈਆਂ ਤੇ ਉਹ ਬੱਤੀ ਬਾਲ ਬਾਲ ਕੇ ਉਰਨੇ ਗੇਟ ਨੂੰ ਜੁੜਿਆ ਵਾ ਤੇ ਬਰਾਰ ਨਗਾਈ ਜਾ ਰਹੇ। ਖਬਰ ਭਾਈ ਵੀ ਵੈਲਡਰ ਸੀ, ਉੱਥਾ ਗੇਟ ਲਾ ਕੇ ਉਹਨਾਂ ਨੂੰ ਕਹੀਏ ਤੁਸੀਂ ਮਕਾਨ ਹੀ ਹੁਣ ਇੱਧਰ ਨੂੰ ਕਰ ਪਿੱਛੇ ਮਕਾਨ ਲਾ ਲਓ। ਹਾਂਜੀ ਵੈਲਡਰ ਸੀ ਇਹ ਵੀ, ਦੋ ਜੁੜਵਾ ਬੱਚੇ ਜੋੜਤੇ, ਦੋ ਜੁੜਵਾ ਬੱਚੇ ਜੁੜਵਾ ਹੈਗੇ ਉਹ ਨਹੀਂ ਨਾਲ ਜੋੜਤੇ। ਅੱਛਾ ਜੁੜਵਾ ਪੈਦਾ ਹੋਇਆ ਨਾ ਤੇ ਇਕੱਲੇ ਇਕੱਲੇ ਟਾਂਗਾ ਲਾਤਾ ਐਨਕ ਲਾ ਕੇ ਗਾਣੀ ਕੈਸਾ ਕਰੈਕਟਰ। ਹਾਂਜੀ ਖਾਬਰ ਭਾਈ ਨੇ ਪਿੰਡ ਚ ਦੁਕਾਨ ਬਣਾ ਲਈ, ਇੱਕ ਬੰਦਾ ਕਹਿੰਦਾ 50 ਰੁਪਏ ਦੇ ਨੂਡਲਸ ਨਹੀਂ ਤੇ ਰੋਟੀ ਪੂਰਾ ਹੀ ਗਿੱਲਾ ਕਰਕੇ ਦੇ ਆਹੋ ਪਤਾ ਨਹੀਂ ਨੂਡਲਸ ਦੇ ਕੇ ਇਹ ਵੀ ਨੂਡਲ ਲੈਣ ਗਿਆ ਤੈਨੂੰ ਕਹਿੰਦਾ ਦੇਣਾ ਅੱਬੂ ਦਾ ਖਤਮ ਦਵਾਣਾ ਤੇ ਨੂਡਲ ਤੇ ਕਿਹੜਾ ਖਤਮ ਅੱਛਾ ਗੋਤਾ ਖੋਰ ਤੇ ਕਹਿੰਦਾ ਮੈਨੂੰ ਪਾਣੀ ਤੋਂ ਡਰ ਲੱਗਦਾ ਆਪਣੀ ਬੁੱਢੀ ਨੂੰ ਨਾ ਬਦਾਨਾ ਪਰੋ ਕੇ ਤੇ ਨਾ ਤੇ ਗਜਰੇ ਪਾਏ ਪਾਕਿਸਤਾਨ ਚ ਤਬੀਅਤ ਬਾਹਰ ਵਾਲੀ ਹੋਈ ਹੈ, ਘਰ ਫੋਨ ਕਰ ਕਹਿੰਦਾ ਟੋਬੇ ਕਾ ਕੋਸਮੈਟਿਕਸ ਅੱਛਾ ਕੋਸਮੈਟਿਕਸ ਟੋਬੇ ਦਾ ਕੋਸਮੈਟਿਕ ਅੱਛਾ ਗਿਆ ਸਾਲ ਬਾਅਦ ਵੀ ਤੂੰ ਇਧਰ ਫੜ ਲੈਣਾ ਦਿਲ ਕਰੇ ਤੈਨੂੰ ਦੁਬਈ ਫੋਨ ਆ ਜਾਵੇ ਅਭੀ ਹਮੇ ਜ਼ਰੂਰਤ ਨਹੀਂ ਹੈ ਤੂੰ ਸਾਲ ਬਾਅਦ ਵੀ ਇੱਥੇ ਲਿੰਕ ਟੋਰੂਗਾ ਦੇਖੀ। ਅੱਛਾ ਤੁਸੀਂ ਵੈਸੇ ਹਲੇ ਵੀ ਪਰਦੇਸੀ ਹੋ? ਮੈਂ ਤੇ ਪਰਦੇਸੀ, ਇਹਦੀ ਜੈਕਟ ਦੇ ਅੰਦਰ ਸੂਰਜ ਪੈ ਰਿਹਾ ਮੇਰਾ ਨਾਮ ਮਿੱਠਾ ਮੋਟਰ ਵੀ ਆ ਜੈਕਟ ਮੋਟਰ ਵੀ। ਅੱਛਾ ਵਾਰਡਨ ਨੇ ਫੜ ਲਿਆ ਤੇ ਜੈਕਟ ਪੁੱਠੀ ਕਰ ਕਹਿੰਦਾ ਮੈਂ ਤੁਹਾਡੇ ਤੇ ਇੰਸਪਾਇਰ ਹਾਂ ਹੈਲਮਟ ਤੋਂ ਬਿਨਾਂ ਜਾ ਰਿਹਾ ਤੇ ਵਾਰਨ ਕਹਿੰਦਾ ਸਾਈਡ ਤੇ ਲਓ, ਕਹਿੰਦਾ ਅੱਗੇ ਆਜੋ ਫੈਮਿਲੀ ਗੜੀ ਉਹਦਾ ਕਿੱਦਾਂ ਲੱਗਦੀ ਜੀ ਫੈਮਿਲੀ ਉਹ ਘੜੀ ਵਾਲੀ ਜੁਗਤ ਨੀ ਵੀ ਮੇਰੀ ਘੜੀ ਬਲਦੀ ਘਰ ਜਾ ਕੇ ਬੂਹੇ ਬੰਦ ਕਰਕੇ ਕਹਿੰਦਾ ਵੇਖੀ ਮੇਰੀ ਜੈਕਟ ਬਲਦੀ ਦੇਖੋ ਤੇ ਅਸੀਂ ਉਦੋਂ ਤੇ ਵੇਖ ਰਹੇ ਤੇਰੀ ਜੈਕਟ ਤੇ ਧਿਆਨ ਲਾਈ ਜੀ ਜੈਕਟ ਪੁੱਠੀ ਕਰਕੇ ਪਾਲੀ ਤੇ ਐ ਲੱਗਣਾ ਖੂਨਾਂ ਦਾ ਮੈਚ ਕਰਾ ਰਹੇ ਸਾਰੇ ਪੈ ਰਹੇ ਅੱਖਾਂ ਚ ਸਾਜੀ ਇਹ ਫਾਇਦਾ ਵਾ
ਬਾਹਰੋਂ ਪਾਕਿਸਤਾਨੀ ਫੌਜੀ ਤੇ ਅੰਦਰੋਂ ਇੰਗਲੈਂਡ ਦਾ ਖਬਰ ਮੈਨੂੰ ਗਿਫਟ ਹੋਈ ਆ ਓਏ ਤੈਨੂੰ ਇਹ ਮੈਂ ਦਿਆ ਹੋਈ ਹੈ ਗਿਫਟ ਕਹਿ ਕੇ ਰਿਵਾਜ ਨਾ ਮੁਕਾ ਫੈਸਲਾ ਬਾਅਦ ਚੋ ਗਿਫਟ ਸਿਰਫ ਆਟਾ ਗਿਫਟ ਹੁੰਦਾ ਜੋ ਲਾਤਾ ਤੇਰੇ ਨਾਲੇ ਝੰਗ ਰੋਡ ਤੋਂ ਕਿਹੜੀ ਇੰਪੋਰਟੈਂਟ ਹੁੰਦੀ ਹੈ ਯਾਰ ਤੇ ਝੰਗ ਰੋਡ ਵੀ ਨੀ ਜਿਹੜਾ ਨੇੜੇ ਪਿਆ ਰੋਡ ਯਾਰ ਟਰਕੀ ਤੋਂ ਭਾਈ ਆਏ ਸੀਗੇ ਉਹ ਲੈ ਕੇ ਤੇਰੇ ਵਰਗੇ ਉੜਦਾ ਜਹਾਜ਼ ਵੇਖ ਕਹਿੰਦੇ ਯਾਰ ਮੈਂ ਬਾਹਰ ਦਾ ਪਲਾਨ ਕਰ ਰਿਹਾ ਘਰ ਜਾ ਯਾਰ ਮਿੱਠੇ ਤੂੰ ਕੀ ਮਤਲਬ ਯਾਰ ਭਾਰ ਪਾਈ ਜਾਂਦੇ ਯਾਰ ਮੈਂ ਯੂਰਪ ਹੋਤਾ ਹੂੰ ਯੇ ਸਬਨੇ ਬਾਅਦ ਜਾਣਾ ਹੈ ਕਿਧਰ ਆਏ ਅੱਛਾ ਕਹਿਣਾ ਸਿਰਫ ਫਕੀਰਾਂ ਸਮਝ ਲੈਣਾ ਯੂਰਪ ਅੱਛਾ ਜੈਕਟ ਪਾ ਕੇ ਕੱਚਾ ਨੀ ਹੋਣ ਡਿਆ ਕਹਿੰਦਾ ਯਾਰ ਮੈਂ ਬਸ ਪਿੰਡੇ ਤੇ ਕੜੀ ਮਾਰ ਬੈਠਾ ਲੈ ਵੀ ਤੇਰੀ ਜੈਕਟ ਨਾਲ ਦਾ ਅੰਡਾ ਹੀ ਭਾਏ ਨੇ ਦੀ ਜੈਕਟ ਦੀ ਮੈਂ ਤੂੰ ਕੜੀ ਪੱਕੀ ਤੇ ਦੀ ਅੰਮੀ ਨੇ ਨੂੰ ਅੰਡੇ ਬਣਾ ਦਿੱਤੇ ਅੱਛਾ ਬੱਚੇ ਡਰਾਉਂਦਾ ਜੈਕਟ ਦੀਆਂ ਲਾਈਟਾਂ ਪਾ ਪਾ ਕੇ ਦੱਸ ਯਾਰ ਸਾਬਰ ਜਨਮ ਗੱਲ ਹੈ ਇਹਦੇ ਨਾਲ ਸਰਦੀ ਬਿਲਕੁਲ ਲੱਗਦਾ ਸਰੀਪਲੈਸ ਹੈਗੀ ਆ ਸਰਦੀ ਲੱਗੂ ਜਿੰਨੀ ਮਰਜ਼ੀ ਧੁੰਦ ਪਵੇ ਲਾਹੌਰ ਵਾਲੀ ਸਾਈਡ ਤੇ ਰਕਸ਼ੇ ਚੱਲਦੇ ਉਹਨਾਂ ਦੀਆਂ ਬਾਡੀਆਂ ਏਦਾਂ ਦੀ ਕਸਮੇ ਵੀ ਜੈਕਟ ਪੁੱਠੀ ਕਰੇ ਤੇ ਸਨ ਫਲਾਵਰ ਵਾਲੇ ਦਾ ਮੈਨੇਜਰ ਲੱਗਣਾ ਵੀਰ ਮੈਂ ਲੋਗੋ ਪੀਲਾ ਵਾ ਜੈਕਟ ਪੁੱਠੀ ਕਰਕੇ ਪਾਈ ਮਿੱਠੇ ਨੇ ਤੇ ਇੱਕ ਬੰਦਾ ਕਹਿਣ ਦਿਆ ਝਾੜੂ ਕਿੱਥੇ ਤੇਰਾ ਦੇਖੋ ਨਾ ਮਤਲਬ ਆਂਡੇ ਉੱਧਰ ਪਏ ਆ ਤੇ ਜ਼ਰਦੀਆਂ ਦਾ ਰੰਗ ਇੱਧਰ ਚੜ ਗਿਆ ਖਬਰ ਤੂੰ ਮੁਸਿਆ ਇਹ ਕਰਕੇ ਜਦੋਂ ਜ਼ਿਪ ਲਾਉਣੀ ਹੈ ਨਾ ਓਏ ਜ਼ਿਪ ਨਹੀਂ ਤੂੰ ਕੁੰਡਾ ਲਾ ਲਾ ਇਹ ਪਾ ਕੇ ਵੈਸੇ ਹੀ ਅਚਾਲ ਹੀ ਆਂਡੇ ਵੀ ਜੋੜ ਕੇ ਗਾਣੇ ਇਹਨੂੰ ਚੁੱਕ ਕੇ ਟੇਪ ਕਰਨ ਲੱਗ ਗਿਆ ਉਹ ਭਾਈ ਇਹ ਸਟਾਈਲ ਆ ਖੇਲਣ ਵਾਲੇ ਆਂਡੇ ਨਹੀਂ ਚਟੈਲ ਆ ਕਹਿੰਦਾ ਹਟ ਜਾ ਯਾਰ ਮਿੱਠੇ ਲੈ ਲਾ ਚੱਲ ਜ਼ਰਦੀ ਕੱਢਦੀ ਪੀਲਾ ਤੇ ਤੂੰ ਅੱਗੇ ਹੀ ਖਾਬਰ ਸੀਰੀਅਸਲੀ ਇਹ ਗਿਫਟ ਹੋਈ ਸੀਗੀ ਮੇਰੇ ਬਰਥਡੇ ਤੇ ਯਾਰ ਸਾਧੜੀ ਵੀ ਤੁਹਾਨੂੰ ਪੜ ਕੇ ਦੇ ਰਹੇ ਅੱਛਾ ਫਖਰ ਨਾਲ ਸਾਰਿਆਂ ਨੂੰ ਦੱਸਣ ਡਿਆ ਕਹਿੰਦਾ ਇਸ ਜੈਕਟ ਚ ਕੋਈ ਗੋਲੀ ਨਹੀਂ ਲੰਘਦੀ ਉਹ ਤਾਂ ਕਿਆ ਬੰਦੇ ਨੇ ਮਾਰਤੀ ਉਹ ਪਾਏ ਨੇ ਇਸ ਜੈਕਟ ਦੀ ਵਜ੍ਹਾ ਤੈਨੂੰ ਘਰ ਲੈਣੇ ਲੈਦਾ ਕੀਤਾ ਅਕਸਰ ਲੋਕੀ ਮਸ਼ਹੂਰ ਨੇ ਬੈਠ ਗਈ ਆ ਤੂੰ ਜੈਕਟੀਆਂ ਮਸ਼ਹੂਰ ਓਏ ਮੈਂ ਬੇਟੇ ਅੱਗੇ ਸੁਣ ਹੋ ਗਿਆ ਤੇਰੇ ਭਾਈ ਵੇਖ ਕੇ ਮਰੇ ਪਤਾ ਕੀ ਉੱਠੀ ਕਰਕੇ ਛਾਤੇ ਰੱਖ ਦਿੰਦਾ ਕਹਿੰਦਾ ਮੱਛਰਾਂ ਨੂੰ ਗੇੜਾ ਦਿੱਤਾ ਸਾਰੇ ਉੱਤੇ ਪੈਂਦੇ ਸਾਰੇ ਜੀਤਲੇ ਪਹਿਲੇ ਦਿਨ ਜੈਕਟ ਘਰ ਪਾ ਕੇ ਗਿਆ ਤੇ ਤਾਏ ਨੂੰ ਮੋਤੀਆਂ ਹੋ ਗਿਆ ਵੇਖ ਕੇ ਓਏ ਮੋਤੀਆ ਰੀ ਮੋਤੀਆ ਖਾਵਾ ਚਾ ਤੂੰ ਦੁਬਈ ਫਿਰਦਾ ਤੁਰਦਾ ਵਾ ਮੈਂ ਚਟੈਲ ਅੱਛਾ ਨਹੀਂ ਹੈਗਾ ਦੇਖਦਾ ਜੈਨਮਨ ਨਹੀਂ ਹੈਗਾ ਬੇਟੇ ਬਾਹਰੋਂ ਇੰਜ ਲੱਗ ਰਿਹਾ ਕਿਆਰੀ ਸਵਾਈ ਸਹੀ ਵੇਖੋ ਤੁਸੀਂ ਕਿੰਨੇ ਪੌਦੇ ਟਾਈਪ ਫੀਲ ਹੋ ਰਹੇ ਲੋ ਜੀ ਨਾਜ਼ਰੀਨ ਬਹੁਤ ਅੱਛਾ ਲੱਗਾ ਸਾਰਿਆਂ ਦਾ ਭਾਜੀ ਤੁਹਾਡਾ ਬਹੁਤ ਸ਼ੁਕਰੀਆ ਸਾਰਿਆਂ ਦਾ ਹੀ ਚਾਹ ਵੀ ਬਣਾ ਰਹੇ ਨੇ ਅਸੀਂ ਹੁਣ ਜਾਂਦੇ ਹਾਂ ਹੁਣ ਪ੍ਰੋਗਰਾਮ ਬਣਾਇਆ ਵੀ ਭਗਤ ਸਿੰਘ ਸਾਹਿਬ ਸਰਦਾਰ ਭਗਤ ਸਿੰਘ ਸਾਹਿਬ ਨੂੰ ਜਿਹੜਾ ਨਾ ਉਹਨਾਂ ਦੇ ਅਸੀਂ ਉੱਥੋਂ ਹੋ ਜਾਈਏ ਦੋ ਤਿੰਨ ਮਿੰਟ ਐਵੇਂ ਤੁਹਾਨੂੰ ਦਿਖਾ ਦਈਏ ਅਸੀਂ ਉਹ ਵੀ ਜਿਹੜਾ ਮਾਹੌਲ ਆ ਅਤੇ ਫਿਰ ਉਸ ਤੋਂ ਬਾਅਦ ਕਰੋ ਘਰੀ ਠੀਕ ਹੈ ਜੀ ਇੱਥੋਂ ਅਸੀਂ ਚੱਲੇ ਹਾਂ ਚਾਹ ਪੀ ਕੇ ਤਾਂ ਇੱਥੋਂ ਚੱਲੇ ਹਾਂ ਤਾਂ ਹੁਣ ਉੱਥੋਂ ਹਵੇਲੀ ਜਾ ਕੇ ਨਾ ਭਗਤ ਸਿੰਘ ਸਾਹਿਬ ਦੀ ਅਤੇ ਉੱਥੇ ਤੁਹਾਡੇ ਨਾਲ ਦੁਬਾਰਾ ਕੁਨੈਕਟ ਹੁੰਦੇ ਹਾਂ